जस्टिव देख रहे हो तुसीं, मैं के पी सिंह तुहाडा स्वागत करदा। एक आंकड़े आए हैगे जिस मुताबक यह पता लग्या हैगा कि कुछ सालों के भारत की आबादी चीन नूं क्रॉस कर जाएगी, पर इन्हां आंकड़ों का अज की चर्चा का कोई मतलब नहीं हैगा। मतलब यह हैगा कि भारत दुनिया का सब तो वड्डा लोकतंत्रिक देश हैगा, तो इस लोकतंत्रिक देश के जिहड़ी चोण प्रणाली है कि उस पर चर्चा छिड़ी है। चर्चा यह छिड़ी है कि एक मुल्क के कट्ठे चोणा होना चाहिए। मोदी सरकार जो पहला सी उस वेले भी चर्चा छिड़ी सी, हुण दोबारा मोदी सरकार आई है, दोबारा फिर चर्चा छिड़ी है। इस सवाल एको पुछना, एक मुल्क कट्ठे चोणा की कुछ होना। चोणों की चुनौती आज चर्चा क्यों कर रहे हैं? चर्चा इसलिए कर रहे हैं कि एक देश एक चोण से प्रधानमंत्री मोदी ने सदी सर्व पार्टी बैठक, कांग्रेस TMC सने 14 पार्टियां बैठक च नहीं पहुंचिया, जो हज तक जानकारी साढ़े को मिली है। NDA की सहयोगी शिवसेना भी बैठक चो गैर हाजिर रही है। CPM से समाजवादी पार्टी ने विरोध किया। NDA के पुराने सहयोगी श्रोमणी अकाली दल ने हाजिरी भरी है, भरनी सी, भरी है जरूर हाजिरी। EVM से विश्वास कटन का कई पार्टियों ने तर्क दे दिता है। दबी जमान के कई वड्डियां वड्डियां गल्लां कर रहे हैं, खुल के पता नहीं क्यों नहीं बोल रहे। संघी ढांचे को सट वजन का भी कई सियासी आगुआ ने खदशा जताया। सवाल एको पुछा गया, इस चर्चा के सवाल यह पूछा जाएगा कि मुल्क में कट्ठे चोणों का नुकता अमरीकी चोण प्रक्रिया को अपनाउण दा राह तां नहीं। इस सवाल पर चर्चा करांगे ते पैनल साडा मौजूद है, उन्होंने तारफ करा रहे हैं। रसमनजीत सिंह ब्रिटिश एनालिस्ट तौर पर साडा मौजूद रहेंगे, तुहाडा बहुत स्वागत है। रसमनजीत सिंह राजीव दारा स्वराज इंडिया की नुमाइंदगी करते हैं, जोगिंदर यादव होरां दे बड़े नेड़े, इस करके उन्होंने इसे सद्या क्योंकि जोगिंदर यादव इस चोण प्रक्रिया बेहतर तरीके समझते हैं। गुरदारा साहब तुहाडा बहुत स्वागत है। डॉक्टर AC वैद इकोनमिस्ट ने, लंबा तजर्बा इन्हों का, इकोनमिस्ट अर्थशास्त्री होंगे, अर्थशास्त्री पता होंगे कि डीमोनिटाइजेशन तो होर GST का फायदा नुकसान होंगे की है, तो चोणों के खर्चा घटता वाधा है किवें है। वैद साहब तुहाडा बहुत स्वागत है। सब तो पहले सवाल पोलीटिकल एनालिस्ट प्रसमनजीत सिंह तुहानूं करना चाहूंगा। प्रसमनजीत सिंह, हाँ जी, ये चर्चा छिड़ी है, चर्चा देश हित विच है, चर्चा देश हित विच है। देखो, देश का हित कौन डिफाइन करता कि मैनू तो लगता कि देश हित का मतलब हुंदा लोक हित, पर ये जिहड़ा हित है ये सिर्फ पार्टी का, राजनीतिक लोगों का, तो उन्हां विच्चों भी एक पार्टी का ज़्यादा, तो एक पार्टी चो भी एक आदमी का ज़्यादा। अब सियासी पार्टियों ने सद्या गया, सारे ने कहना TMC का रोल प्ले कर देवे। प्रसमजीत नहीं कही जान दो, कोई गल नहीं, TMC का हो BMC का हो, मैं कोई बहुता नहीं फर्क पैंदा। पर सवाल यह जिहड़ा सब तो है कि EVM का बिल्कुल ये सवाल हैगा, जिहड़ियां तुसीं चोणां कहिंदे, पिछलियां चोणां देख लो जां पिछले 5 सालां की प्रक्रिया भी देख लो, उहदे च एक सब तो वध जोर लाया गया कि एक आदमी का परसनैलिटी नूं, कल्ट नूं, एक कल्ट बिल्ड कर दिता उहदे दुआले ही। और हुण ये एजेंडा आ गया वन नेशन ते वन इलैक्शन। पहलां ये दसो कि इहनां दी वन नेशन कीहड़ी हैगी आ, की साडा कॉन्स्टिट्यूशन कहिंदा, की देश की जी कोई इतिहास का कोई कित भी, यूरोप के इन्ने देश क्यों बने से, वो कला अपने आप में यूरोप एक देश बना लैन, हूँ भी कट्ठे हुए जिन्हें अलग होना फिर अलग हो गया, सोवियत यूनियन कट्ठे हुए, अलग अलग कौम सगिया, जिदन उन्होंने नहीं चंगा लगा वो फिर अलग अलग अपने देश बन गए। जो कोई यहोजी योजना होंगी है, जो कोई योजी प्रक्रिया अपना विरोध करते, पिछे के जेडे पिछे फिरकी चलती है ना, वो ज्यादा फड़न वाली गल है। इन्हों लगातार एक अंदरों अंदर अचवी लगी हुई है BJP नूं, जिहड़े पिछे RSS दे उन्हां दे बॉस आ, कि वन नेशन मतलब हिंदू राष्ट्र। दिक्कत ते इस गल दी है की नारे लगे एक मुल्क कट्ठे चोणा, ज्योग्राफिकल स्पेस भी है, एक हिस्टोरिकल स्पेस भी है, सारा कुछ है। पर जे कोई वन नेशन कहणगे इहदा मतलब है कि हिंदू राष्ट्र, नेशन इत्थे कीहड़ी है, यही तो जिहड़ा शुरू तो ही वीर सवारकर साहब नूं जिहड़ा लगी हुई है, वो जाके जर्मन च जाके आइडिया लैके आए कि जो तो जर्मन अपना हिटलर नूं अगे लिया के लगातार इस किस्म का जर्मन की महान ते एंटी सिमाइट जिहड़ा सारी मूवमेंट चल रही थी, उत्थों आइडिया लेके रह गए असी कौन आ, असी तो हिंदू हाँ, तो साडा कोई घर ही नहीं, साडा हिंदू राष्ट्र। ये वन नेशन का वैरी आइडिया, इलैक्शन की तो गल बाद करांगे, वैरी आइडिया इज़ वैरी डेंजरस, ये जिहड़ा सानू ना देश नूं तोड़न वाले जाऊगा, मजबूत करन वाले नहीं ले जाऊगा। ठीक है, राजीव दारा साहब तुसीं प्रसमनजीत सिंह तर्क नाल सहमति रखदे हो? ਮਨਜੀਤ ਜੀ ਨਾਲ ਅਕਸ਼ਰ ਸੇ ਤੇ ਨਹੀਂ ਸਹਿਮਤ ਹੋਇਆ ਜਾ ਸਕਦਾ, ਆਰਟੀਕੂਲੇਸ਼ਨ ਦਾ ਫਰਕ ਹੋ ਸਕਦਾ। ਵਨ ਨੇਸ਼ਨ ਵਾਲਾ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਰਾਸ਼ਟਰ ਇੱਕ ਚੋਣ ਦਾ ਜਿਹੜਾ ਨਾਰਾ ਹੈ ਉਹ ਇੱਕ ਪਾਸੇ ਨੂੰ ਧੱਕ ਕੇ ਲੈ ਜਾਂਦਾ ਹੈ, ਇਹ ਗੱਲ ਨਾਲ ਮੈਂ ਸਹਿਮਤ ਹਾਂ। ਤੇ ਸਹਿਮਤ ਕਿਉਂ ਹੈਗਾ? ਸਾਡੇ ਦੇਸ਼ ਦਾ ਸੰਵਿਧਾਨ ਇਹ ਕਹਿੰਦਾ ਹੈ, ਇਹ ਦੇਸ਼ ਦੇ ਵਿੱਚ ਬਹੁਤ ਸਾਰੀ ਪਹਿਚਾਣ ਦੇ ਲੋਕ ਰਹਿਣਗੇ, ਵਿਵਿਧਤਾ ਹੋਏਗੀ, ਬਹੁਲਤਾ ਹੋਏਗੀ, ਡਾਇਵਰਸਿਟੀ ਹੋਏਗੀ, ਇਹਦੇ ਵਿੱਚ ਤਮਿਲੀਅਨ ਵੀ ਰਹਿਣਗੇ, ਪੰਜਾਬੀ ਵੀ ਰਹਿਣਗੇ, ਬੰਗਾਲੀ ਵੀ ਰਹਿਣਗੇ,
राजस्थानी भी रहेंगे, मतलब बहुत सारी पहचान के लोग ने, बहुत सारे धर्मां के लोग ने, जातियां के लोग ने, लैंग्वेजेस के लोग ने, कल्चर के लोग ने, ये जो इन्ने सारी पहचान जी है इनू जो एक राष्ट्र कह के सिर्फ एक पहचान तक जो महदूद करने की कोशिश है तो फिर देश के संविधान के मूल भावना के ही खिलाफ है। बिल्कुल। तो यह जो नारा है दो तरीके नारे को आर्टिकुलेट किया जा सकता है। वन वॉज कि देश के असैम्बली तो लोग सभा के इलैक्शन एको टाइम से करा ले जा, दिस वन आर्गूमेंट। इलैक्शन ज्यादा सेंटर करता है, एक देश है एक इलैक्शन भी कही जा सकता। जो ये कहने हो एक राष्ट्र एक चोण, उदो तुम चोण नूर पासे छड़ के एक राष्ट्र भी जरा जिद एक पहचान के लोग हो गए। मैं इन्होंने डिफरेंट थोड़ा एक ही समझ करदा कि जी इंडिया नेशन कहना है, इंडिया इज ए नेशन स्टेट, जो इंडिया नेशन स्टेट मान के गल करनी है तो फिर इंडियन नेशन स्टेट होर नेशन हिंदू राष्ट्र कह लगे क्यों घबरा रहे हो फिर दरअसल सर मैं तुम दस देना आपकी गल मतलब जे आपके शब्द मेरे मुंह च पाओगे तो शायद नहीं नहीं मैं नहीं शब्द पा रहा फिर तुम कह रहे हो ना एक पहचान के लोग सर सुन लो मेरी गल पूरा मतलब इसे करके मैं कहा थोड़ा आर्टिकुलेशन का फर्क है जे मैं यही कहना होंदा तो मैं कहता बिल्कुल उस तरह उन्होंने कहा ना मैं ये कह रहा कि जो तुम बहुत सारी पहचान के लोग रहेंगे ने इंडिया इज ए नेशन स्टेट तो नेशन स्टेट इंडिया एक विशेष तरह का है जिद बहुत सारी तरह की पहचान के लोग रहेंगे ने जिद हिंदू भी रहेंगे ने सिख भी रहेंगे ने तमिल भी रहेंगे ने बंगाली भी रहेंगे ने मराठा भी रहेंगे ने इन्हों की आप आपकी पहचान अड्डे अड्डे तरह ने हिंदू मुस्लिम भी रहेंगे सिख ईसाई भी रहेंगे बौद्ध भी रहेंगे ने उदों जो तुम ये कहने एक राष्ट्र वो तो यह बू आती है कि जोड़ा मेजोरिटीन है वो जिन्ह की मेजोरिटी है उन्होंने कल्याण राष्ट्र बनाने की कोशिश कर रहे हो नाम ए, मिला रहे हाँ मैं सर पता नहीं मेजोरिटी कौन है हिंदू ही है हिंदू राष्ट्र कह दिया फिर क्यों नहीं कह पा रहे गुदार साहब की चक्कर है कोई चक्कर नहीं पार्टी लाइन तो नहीं कोई नहीं नहीं कोई पार्टी लाइन नहीं पार्टी लाइन का बहुत साफ मतलब है कि मोदी साहब ने जिस तरह देश को बनाने की कोशिश की है देयर इज टू आर्गुमेंट्स तो हुण सुन लो ठीक है ठीक है बोलो नहीं जो तुम बोलो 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 देयर इज टू आर्गुमेंट्स वन इज कि तुम अजे हो तुम अजे हो ਤੁਸੀਂ ਇਸ ਮੁਹਾਵਰੇ ਵਿੱਚ ਪੈ ਜਾਓ ਜਾਂ ਕਿ ਗੱਲ ਨੂੰ ਡੀਕੋਡ ਕਰਕੇ ਉਹਦੀ ਗਰਾਊਂਡ ਬੇਸ ਬਣਾ ਕੇ ਫਿਰ ਆਪਦੀ ਗੱਲ ਨੂੰ ਕਹੋ ਜੇ ਤੁਸੀਂ ਮੈਨੂੰ ਇਹ ਚਾਹੁੰਦੇ ਹੋ ਕਿ ਪਹਿਲਾਂ ਮੈਂ ਕਹਾਂ ਕਿ ਦੇਖੋ ਜੀ ਇਸ ਦਾ ਮਤਲਬ ਹਿੰਦੂ ਰਾਸ਼ਟਰ ਹੋ ਗਿਆ ਮੈਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਇਸ ਕਰਕੇ ਮੈਂ ਤੁਸੀਂ ਤੁਸੀਂ ਆਪ ਉਸ ਚੀਜ਼ ਨੂੰ ਐਸਟੈਬਲਿਸ਼ ਕੀਤਾ ਪਰ ਸਪਸ਼ਟ ਤੌਰ ਤੇ ਨਹੀਂ ਕਹਿੰਦੇ ਮੈਂ ਜਦੋਂ ਐਸਟੈਬਲਿਸ਼ ਕੀਤਾ ਤੇ ਆਖਿਰ ਚ ਆ ਕੇ ਮੈਂ ਗੱਲ ਨੂੰ ਕਨਕਲੂਡ ਕਰਾਂ ਉਸ ਤੋਂ ਪਹਿਲਾਂ ਤੁਸੀਂ ਇਹ ਕਹਿਤਾ ਮੈਂ ਇਹ ਮੈਨੂੰ ਤੁਹਾਨੂੰ ਵੀ ਇਉਂ ਲੱਗਦਾ ਕਿ ਹਿੰਦੂ ਰਾਸ਼ਟਰ ਵੱਲ ਕਦਮ ਵੱਧਦੇ ਪਏ ਆ ਮੈਨੂੰ ਕਿਉਂ ਲੱਗਦਾ ਮੈਂ ਤੁਹਾਨੂੰ ਇਹ ਦੱਸ ਰਿਹਾ ਨਾ ਇਹ ਸਾਰਾ ਕੁਝ ਕਰਕੇ ਤੁਸੀਂ ਇੱਕ ਪਹਿਚਾਣ ਦੀ ਗੱਲ ਕਰ ਰਹੇ ਹੋ ਤੇ ਇੱਕ ਪਹਿਚਾਣ ਬੀਜੇਪੀ ਕਿਹਦੀ ਗੱਲ ਕਰਦੀ ਹੈ ਇਟ ਇਜ਼ ਵੈਰੀ ਕਲੀਅਰ ਪੰਜਾਬ ਦੇ ਵਿੱਚ ਜੇ ਤੁਸੀਂ ਕਰਨ ਦੀ ਗੱਲ ਕਰੋ ਅਕਾਲੀ ਖੜੇ ਹੋਣ ਤੇ ਬਾਰ ਬਾਰ ਤੁਹਾਨੂੰ ਦਿਖੇਗਾ ਨਜ਼ਰ ਆਏਗਾ ਕਿ ਉਹ ਸਿੱਖ ਇੱਕ ਪਹਿਚਾਣ ਦਾ ਮਤਲਬ ਸਿੱਖ ਪਹਿਚਾਣ ਹੋਏਗੀ ਜਦੋਂ ਇੰਡੀਆ ਦੇ ਵਿੱਚ ਹੁਣ ਬੀਜੇਪੀ ਕਰ ਰਹੀ ਹੈ ਉਹਦਾ ਮਤਲਬ ਇੱਕ ਪਹਿਚਾਣ ਜੇ ਬਾਕੀ ਪਹਿਚਾਣ ਨੂੰ ਖਤਮ ਕਰੇਗੀ ਤੇ ਹਿੰਦੂ ਪਹਿਚਾਣ ਹੈ ਇੱਕ ਪਹਿਚਾਣ ਭਾਰਤੀ ਹੋ ਸਕਦੀ ਹੈ ਜਿਹਦੇ ਚ ਬਹੁਤ ਸਾਰੀ ਪਹਿਚਾਣ ਵੀ ਹੋਣਗੀਆਂ ਠੀਕ ਹੈ ਉਤਾਰਾ ਸਾਹਿਬ ਇਸ ਕਰਕੇ ਮੈਂ ਤੁਹਾਡੇ ਸਿਰਫ ਉਸ ਮੁਹਾਵਰੇ ਵੈਦ ਸਾਹਿਬ ਤੁਹਾਡੇ ਕੋਲ ਤਾਂ ਬਹੁਤ ਪਟਾਰਾ ਹੈਗਾ ਖਰਚਾ ਘਟੂਗਾ ਕਿਵੇਂ ਵਧੂ ਕਿਵੇਂ ਮੇਰੇ ਕੋਲ ਬੜੇ ਆਂਕੜੇ ਹੈਗੇ ਆ ਵੋਟਰਾਂ 'ਤੇ ਕਿੰਨਾ ਖਰਚਾ ਆਉਂਦਾ ਜੇ ਉਹ ਮੈਂ ਉਸ ਖਰਚੇ ਵਿੱਚ ਨਹੀਂ ਪੈਣਾ ਚਾਹੁੰਦਾ ਮੇਰਾ ਸਵਾਲ ਬੜਾ ਸਿੰਪਲ ਹੈਗਾ ਸਾਰੀਆਂ ਪਾਰਟੀਆਂ ਜਿਹੜੀਆਂ ਇਸ ਹੱਕ ਵਿੱਚ ਹੈਗੀਆਂ ਉਹ ਇਹ ਤਰਕ ਦੇ ਰਹੀਆਂ ਕਿ ਖਰਚਾ ਘਟੂਗਾ ਜਿਹੜੀ ਸਿਕਿਉਰਿਟੀ ਹੈਗੀ ਆ ਉਹਨਾਂ 'ਤੇ ਦਬਾਅ ਘਟੂਗਾ ਅਤੇ ਸਮੂਥ ਹੋਜੂ ਸਭ ਕੁਛ ਵੈਦ ਸਾਹਿਬ ਕਰਪਸ਼ਨ ਵੀ ਖਤਮ ਹੋਊਗਾ ਇਸ ਤੋਂ ਪਹਿਲਾਂ ਕਿ ਮੈਂ ਇਹ ਇਸ਼ੂ ਲਵਾਂ ਪਹਿਲਾਂ ਮੈਂ ਇਹ ਕਲੀਅਰ ਕਰ ਦਿਆਂ ਕਿ ਨੇਸ਼ਨ ਹੁੱਡ ਹੈਗੀ ਹੈ ਮੈਂ ਇੱਕ ਛੋਟੀ ਜਿਹੀ ਇਗਜ਼ਾਮਪਲ ਦਿਆਂਗਾ ਜਦੋਂ ਸੈਕਿੰਡ ਵਰਲਡ ਵਾਰ ਹੋਈ ਅਤੇ ਬ੍ਰਿਟਿਸ਼ ਫੋਰਸਿਸ ਜਪਾਨ ਤੱਕ ਪਹੁੰਚ ਗਈਆਂ ਅਤੇ ਉਹ ਨੈਚੁਰਲੀ ਉਹਨਾਂ ਨੇ ਕੰਟਰੋਲ ਕਰ ਲਿਆ ਏਰੀਏ ਨੂੰ ਅਤੇ ਉਸ ਟਾਈਮ ਉਹਨਾਂ ਨੇ ਇੱਕ ਬੱਚੇ ਨੂੰ ਕਿਹਾ ਜਾ ਯਾਰ ਫਲਾਣੀ ਚੀਜ਼ ਲੈ ਕੇ ਆ ਮਾਰਕੀਟ 'ਚੋਂ ਅਤੇ ਉਹ ਬੰਬਾਰਡਮੈਂਟ ਹੋ ਰਹੀ ਸੀ ਸਾਰੀਆਂ ਦੁਕਾਨਾਂ ਬੰਦ ਸਨ ਲੋਕ ਸਾਰੇ ਉਜੜੇ ਹੋਏ ਸਨ ਉਹ 10 ਦਿਨ ਉਹ ਲੜਕਾ ਨਹੀਂ ਆਇਆ ਵਾਪਸ 10 ਦਿਨ ਬਾਅਦ ਆਇਆ ਉਹ ਕਹਿੰਦਾ ਉਹਨੂੰ ਸ਼ਿਟ ਯੋਰ ਕੰਟਰੀ 10 ਦਿਨ ਬਾਅਦ ਤੂੰ ਆ ਗਿਆ ਮੈਂ ਛੋਟੀ ਜਿਹੀ ਚੀਜ਼ ਮੰਗਾਈ ਸੀ ਉਹ ਕਹਿੰਦਾ ਸਰ ਮੈਂ ਤੁਹਾਡੀ ਚੀਜ਼ ਲੈਣ ਵਾਸਤੇ ਇੱਥੋਂ  250 ਕਿਲੋਮੀਟਰ ਗਿਆ ਸੀ ਮੈਂ ਅਤੇ ਉਹ ਲੈ ਕੇ ਆਇਆ ਮੈਂ ਕਹਿੰਦਾ ਅੱਛਾ ਕਿੰਨੇ ਦੀ ਆਈ ਹੈ ਕਹਿੰਦਾ ਸਰ ਇਹਦੀ ਕੋਈ ਪ੍ਰਾਈਸ ਨਹੀਂ ਹੈ ਬਟ ਆਈ ਹੈਵ ਟੂ ਰਿਕੁਐਸਟ ਯੂ ਨਾਟ ਟੂ ਅਬਿਊਜ਼ ਮਾਈ ਨੇਸ਼ਨ ਇਹ ਨੇਸ਼ਨ ਹੁੱਡ ਹੈ ਇੰਡੀਆ 'ਚ ਹੈ ਇਹ ਅਸੀਂ ਕਹਿੰਦੇ ਹਾਂ ਜੇ ਜਰਮਨ ਦੀ ਗੱਲ ਕੀਤੀ ਆਈ ਫੁੱਲੀ ਐਗਰੀ ਕਿ ਜਰਮਨ ਬਿਕੇਮ ਏ ਨੇਸ਼ਨ ਦੇ ਵਰਕ ਫਾਰ ਰਾਸ਼ਟਰ ਸਾਡੇ 'ਚ ਨੇਸ਼ਨ ਵਾਲੀ ਗੱਲ ਹੈ ਨਹੀਂ ਕੋਈ ਨਹੀਂ ਅਜੇ ਨਹੀਂ ਆਏ ਅਜੇ ਬਹੁਤ ਦੂਰ ਆ ਬਹੁਤ ਦੂਰ ਆ ਨਹੀਂ ਨਹੀਂ ਤੁਸੀਂ ਕਿਸ ਦੀ ਰਾਸ਼ਟਰ ਭਗਤੀ ਨੂੰ ਚੈਲੰਜ ਕਰ ਰਹੇ ਹੋ ਇਸ ਵਕਤ ਮੈਂ
मैं सब दी राष्ट्रपति नूं चैलेंज कर रहा हूं। किंदी राष्ट्रपति नूं? तुसी पंजाब दी जमीन ते बैठे हो वैद साहब, इत्थे तुसी राष्ट्रपति नूं चैलेंज करोगे? सर मैं कहना मैं चैलेंज करूंगा अगर मैं उस सिचुएशन च होवांगा तां। जे मैं प्रेस मनजीत सिंह नूं कहा सी टीएमसी दी बोली बोलदे पे, मैनूं नहीं लगदा तुसी बीजेपी दी बोली बोल। नहीं मैं बिल्कुल नहीं, मैं किसे पार्टी दे हक विच नहीं आ। मैं पार्टी दी गल ही नहीं कर रहा, मैं गल कर रहा कंट्री दी। तुहानूं लगदा कि राष्ट्रवाद दा एजेंडा मजबूत होवेगा जे ए इक मुल्क ते इकट्ठे चुणे होणगे? नहीं अजे नहीं होएगा, अजे नहीं होएगा, अजे नहीं। नहीं नहीं, मैनूं इस वाला जवाब दो, तुसी नेशन दी गल कीती, नहीं होवांगे दी गल कीती? नहीं नहीं, ए राष्ट्रवाद दे एजेंडे वल गल जा रही है, किधर जा रही है? ਇਹ ਰਾਸ਼ਟਰਵਾਦ ਦੇ ਏਜੰਡੇ 'ਚ ਜਾਊਗੀ, ਬੜਾ ਲੰਬਾ ਡਿਸਟੈਂਸ। ਤੁਹਾਨੂੰ ਲੱਗਦਾ ਜਾ ਰਹੀ ਹੈ? ਹਾਂਜੀ, ਤੁਹਾਨੂੰ ਲੱਗਦਾ ਜਾ ਰਹੀ ਹੈ, ਸਟਾਰਟ ਹੈ? ਤੁਹਾਨੂੰ ਇਹ ਵੀ ਲੱਗਦਾ ਕਿ ਹਿੰਦੂ ਰਾਸ਼ਟਰਵਾਦ ਗੱਲ ਜਾ ਰਹੀ ਹੈ? ਬਿਲਕੁਲ, ਮੈਂ ਐਗਰੀ ਵਿਦ ਯੂ। ਇੱਕ ਛੋਟਾ ਜਿਹਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਇਕੱਠੇ ਚੋਣਾਂ ਨਾਲ ਕੀ ਖਰਚਾ ਵਧੇਗਾ, ਕੀ ਕੱਟੇਗਾ, ਸਵਾਲ ਇਹ ਨਹੀਂ ਹੈ। ਸਵਾਲ ਇੱਥੇ ਆ ਕੇ ਇਹ ਰੋਕਿਆ ਹੈਗਾ ਕਿ ਕਿਹੜਾ ਏਜੰਡਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸ ਦੇ ਹਿੱਤ ਵਿੱਚ ਹੈ ਇੱਕ ਮੁਲਕ ਇਕੱਠੇ ਚੋਣਾਂ। ਬ੍ਰੇਕ ਤੋਂ ਵਾਪਸ ਆ ਕੇ ਫਿਰ ਸਵਾਲ ਹੋਣਗੇ ਜ਼ਰੂਰ। ਇੱਕ ਸਵਾਲ ਅਸੀਂ ਪੁੱਛ ਰਹੇ ਹਾਂ ਕਿ ਮੁਲਕ ਵਿੱਚ ਇਕੱਠੇ ਚੋਣਾਂ ਦਾ ਨੁਕਤਾ ਅਮਰੀਕੀ ਚੋਣ ਪ੍ਰਕਿਰਿਆ ਨੂੰ ਅਪਣਾਉਣ ਦਾ ਰਾਹ ਹੈ? ਇਸ ਸਵਾਲ 'ਤੇ ਮੈਂ ਬਾਅਦ ਵਿੱਚ ਆਊਂਗਾ। ਗੁਰਦਾਰਾ ਸਾਹਿਬ, ਮੈਂ ਹੁਣ ਤੁਹਾਡੇ ਕੋਲ ਆਉਣਾ ਚਾਹੁੰਦਾ। ਗੁਰਦਾਰਾ ਸਾਹਿਬ, ਵੈਦ ਸਾਹਿਬ ਨੇ ਜਿਹੜੀਆਂ ਗੱਲਾਂ ਆਖੀਆਂ, ਭਵਿੱਖ ਦੇ ਵਿੱਚ ਰਾਸ਼ਟਰਵਾਦ ਦੇ ਏਜੰਡੇ ਦੀ ਮਜ਼ਬੂਤੀ ਵੱਲ ਇਹ ਕਦਮ ਵੱਧਦੇ ਜਾ ਰਹੇ ਹੈਗੇ, ਭਵਿੱਖ ਦੇ ਵਿੱਚ ਹਿੰਦੂ ਰਾਸ਼ਟਰ ਦੇ ਏਜੰਡੇ ਵੱਲ ਇਹ ਕਦਮ ਵੱਧਦੇ ਜਾ ਰਹੇ ਹੈਗੇ। ਦੋ ਸਵਾਲ ਤੁਹਾਡੇ ਕੋਲ ਕੇ ਪੀ। ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਤੁਸੀਂ ਰਾਸ਼ਟਰਵਾਦ ਦੀ ਗੱਲ ਕਰ ਰਹੇ ਹੋ, ਮੈਨੂੰ ਲੱਗਦਾ ਤੁਸੀਂ ਵੀ ਰਾਸ਼ਟਰਵਾਦ ਨੂੰ ਉਸੇ ਤਰ੍ਹਾਂ ਇੰਟਰਪ੍ਰੀਟ ਕਰ ਰਹੇ ਹੋ, ਪਰਿਭਾਸ਼ਿਤ ਕਰ ਰਹੇ ਹੋ ਜੋ ਬੀਜੇਪੀ ਕਰਦੀ ਹੈ। ਦੈਟਸ ਮਾਈ ਪ੍ਰੋਬਲਮ ਟੂ ਅੰਡਰਸਟੈਂਡ ਯੂ। ਨਹੀਂ ਠੀਕ, ਤੁਸੀਂ ਕੀ ਕਹਿ ਰਹੇ ਹੋ ਉਹਨੂੰ ਸਮਝਣਾ ਇਸ ਕਰਕੇ ਮੁਸ਼ਕਿਲ ਹੋ ਰਿਹਾ। ਦੁਨੀਆ ਦੇ ਵਿੱਚ ਰਾਸ਼ਟਰਵਾਦ ਨੂੰ ਬਿਲਕੁਲ ਅੱਡ ਤਰ੍ਹਾਂ ਸਮਝਿਆ ਗਿਆ। ਇੱਕ ਨੇਸ਼ਨ ਜਿਹੜਾ ਹੈ, ਇੱਕ ਪਹਿਚਾਣ ਦੇ ਲੋਕ ਨੇ, ਇੱਕ ਨੇਸ਼ਨ ਹੋਈ ਹੈ। ਇਹ ਦੁਨੀਆ ਦੇ ਯੂਰਪ ਦਾ ਪੂਰਾ ਨਕਸ਼ਾ ਇਹ ਸੀਗਾ। ਅਸੀਂ ਜੇ ਇੰਡੀਆ ਦੇ ਵਿੱਚ ਬਹੁਤ ਸਾਰੇ ਨੇ ਪਹਿਚਾਣ ਦੀ ਗੱਲ ਕਰੀਏ, ਤੇ ਉਹਨਾਂ ਦੇ ਅੱਡ ਅੱਡ ਮੰਨ ਲਈਏ, ਮੰਨ ਲਓ ਬੰਗਾਲ ਅੱਡ ਹੁੰਦਾ, ਪੰਜਾਬ ਅੱਡ ਹੁੰਦਾ, ਤਮਿਲਨਾਡੂ ਅੱਡ ਹੁੰਦਾ, ਇਹਦੇ ਵਿੱਚ ਸਵਾਲ ਫਿਰ ਉੱਠਣੇ ਸੀ। ਇਸੇ ਤਰ੍ਹਾਂ ਜਦੋਂ ਦੋ ਰਾਸ਼ਟਰ ਬਣਾਉਣ ਦੀ ਗੱਲ ਹੋਈ ਤਾਂ ਇੰਡੀਆ ਨੇ ਇਹ ਨਹੀਂ ਕਿਹਾ ਕਿ ਹਿੰਦੂ ਰਾਸ਼ਟਰ ਹੋਏਗਾ, ਪਾਕਿਸਤਾਨ ਇਸਲਾਮਿਕ ਕੰਟਰੀ ਹੋ ਗਿਆ। ਇਸ ਕਰਕੇ ਇੰਡੀਆ ਦਾ ਜਿਹੜਾ ਨੇਸ਼ਨਹੁੱਡ ਹੈ ਉਹਨੂੰ ਹੋਰ ਤਰ੍ਹਾਂ ਸਮਝਣ ਦੀ ਲੋੜ ਹੈ। ਉਹਨੂੰ ਯੂਰਪ ਦੇ ਉਸੇ ਤਰ੍ਹਾਂ ਉਧਾਰ ਲਏ ਨੇਸ਼ਨ ਜਿਹੜਾ ਰਾਸ਼ਟਰਵਾਦ ਸਮਝਦੀ ਹੈ ਬੀਜੇਪੀ, ਉਸ ਤਰ੍ਹਾਂ ਨਾ ਸਮਝੋ। ਨੇਸ਼ਨ ਥਿਉਰੀ ਤੋਂ ਬਾਹਰ ਆਉਣਾ ਚਾਹੀਦਾ, ਇਹਨੂੰ ਇਸ ਤਰ੍ਹਾਂ ਨਾ ਸਮਝੋ। ਇੱਥੇ ਨੇਸ਼ਨ ਅਤੇ ਨੇਸ਼ਨਹੁੱਡ ਦੋਵੇਂ ਇੱਕ ਡਿਫਰੈਂਟ ਤਰ੍ਹਾਂ ਦੀ ਗੱਲ ਹੈ। ਜਿਹੜਾ ਵੈਦ ਸਾਹਿਬ ਨੇ ਜਿਹੜਾ ਕਿਹਾ, ਮੈਂ ਉਹਨੂੰ ਨੇਸ਼ਨਹੁੱਡ ਨੂੰ ਇਹ ਸਮਝਿਆ ਕਿ ਇਹ ਦੇਸ਼ ਦੇ ਬਾਰੇ ਜੇ ਤੁਸੀਂ ਗੱਲ ਕਰੋਗੇ, ਦੇਸ਼ ਦੇ ਬਾਰੇ ਮਤਲਬ ਕੋਈ ਇੱਕ ਪਹਿਚਾਣ ਨਹੀਂ ਇਹਦੇ। ਜੇ ਇਹਨਾਂ ਦੀ ਗੱਲ ਦੇ ਵਿੱਚ ਕੋਈ ਹਿੰਦੂਆਂ ਦੀ ਗੱਲ ਕਰੋਗੇ, ਮੈਨੂੰ ਉਹ ਨਜ਼ਰ ਨਹੀਂ ਆਈ। ਇਹਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ, ਸਾਰੇ ਬੁੱਧ, ਜੈਨ, ਜਿੰਨੇ ਧਰਮ, ਜਿੰਨੇ ਸੰਸਕ੍ਰਿਤੀਆਂ, ਜਿੰਨੇ ਸਮਾਜ ਨੇ, ਸਾਰਿਆਂ ਦੀ ਗੱਲ। ਉਹ ਜਿਹੜੀ ਬਾਉਂਡਰੀ ਹੈ, ਜਿਹੜਾ ਨੇਸ਼ਨ ਸਟੇਟ ਹੈ, ਇਹ ਮੈਨੂੰ ਲੱਗਦਾ ਉਹਦੀ ਗੱਲ ਕਰ ਰਹੇ। ਇਸ ਕਰਕੇ ਨੇਸ਼ਨ ਅਤੇ ਨੇਸ਼ਨ ਸਟੇਟ ਜਾਂ ਸਟੇਟਸ ਆਫ ਨੇਸ਼ਨ, ਸਟੇਟ ਆਫ ਨੇਸ਼ਨ ਗੱਲ ਜਿਹੜੀ ਇਹਨਾਂ ਨੇ ਕੀਤੀ ਹੈ ਗੁਰਦਾਰ ਸਾਹਿਬ, ਪਰ ਇਦੋਂ ਬਾਅਦ ਇਹਨਾਂ ਨੇ ਫਿਊਚਰ ਪ੍ਰੋਸਪੈਕਟਿਵ ਵੀ ਦੱਸਿਆ। ਸਰ ਦੈਟਸ ਵਾਈ ਆਮ ਸੇਇੰਗ, ਮੈਂ ਵੀ ਤੁਹਾਨੂੰ ਇਸੇ ਕਰਕੇ ਪੂਰੀ ਗੱਲ ਕਹਿਣ ਤੋਂ ਬਾਅਦ ਦੇਖਿਆ ਸੀ ਕਿ ਬੀਜੇਪੀ ਦਾ ਜਿਹੜਾ ਲਾਈਨ ਹੈ ਉਹ ਸਾਰੇ ਪਹਿਚਾਣ ਨੂੰ ਇਕੱਠੇ ਲੈ ਕੇ ਤੁਰਨ ਦਾ ਨਹੀਂ ਗਾ। ਇਸ ਕਰਕੇ ਇਹਦੇ ਵਿੱਚ ਦਵਨੀਆਂ ਜਿਹੜੀ ਹਿੰਦੂ ਰਾਸ਼ਟਰ ਦੀਆਂ ਆ ਰਹੀਆਂ ਨੇ, ਓਕੇ, ਇੱਕੋ ਤਰ੍ਹਾਂ ਦਾ ਬਣਾਉਣਗੇ। ਮੈਨੂੰ ਲੱਗਦਾ ਵੈਦ ਸਾਹਿਬ ਨੇ ਵੀ ਇਹ ਕਿਹਾ, ਬਿਲਕੁਲ ਬਿਲਕੁਲ, ਇਸ ਕਰਕੇ ਤੁਸੀਂ ਕਨਫਿਊਜ਼ ਨਾ ਕਰੋ ਬਾਰ ਬਾਰ ਕਿ ਜਦੋਂ ਕੋਈ ਰਾਸ਼ਟਰਵਾਦ ਕਹਿੰਦਾ ਹੈ ਉਹਦਾ ਮਤਲਬ ਇੰਡੀਆ ਦੇ ਵਿੱਚ ਸਿਰਫ ਹਿੰਦੂ ਰਾਸ਼ਟਰ ਹੋਏਗਾ। ਨਹੀਂ, ਮੈਂ ਵੀ ਰਾਸ਼ਟਰਵਾਦ ਕਹਿੰਦਾ, ਮੇਰੇ ਮੁਤਾਬਿਕ ਇੰਡੀਆ ਦਾ ਸੰਵਿਧਾਨ, ਇੰਡੀਆ ਦਾ ਫਰੀਡਮ ਸਟਰਗਲ ਜਿਹੜਾ ਰਾਸ਼ਟਰਵਾਦ ਪੈਦਾ ਕਰਦਾ, ਜਿਹਨੂੰ ਖੜਾ ਕਰਦਾ, ਜਿਹੜਾ ਸੈਕੂਲਰ ਹੈ, ਜਿਹਦੇ ਵਿੱਚ ਫੈਡਰਲਿਜ਼ਮ ਹੈ, ਜਿਹਦੇ ਵਿੱਚ ਬਹੁਲਤਾ ਹੈ, ਮੇਰੇ ਵਾਸਤੇ ਇੰਡੀਆ। ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਸੀ, ਨੇਸ਼ਨ ਸਟੇਟ ਉਹ ਹੈ, ਰਾਸ਼ਟਰਵਾਦ ਉਹਨਾਂ ਨੂੰ ਹਜੇ ਇੰਡੀਆ ਵਿੱਚ ਲੱਗਦਾ ਨਹੀਂ। ਉਹਨਾਂ ਨੇ ਗੱਲ ਹੋਰ ਵੀ ਕਹੀ, ਬਿਲਕੁਲ ਉਹਨਾਂ ਨੇ ਗੱਲ ਹੋਰ ਵੀ ਕਿਸੇ ਕੋ ਦੱਸ, ਅਜੇ ਨਹੀਂ, ਅਜੇ ਬਹੁਤ ਦੂਰ ਹੈ। ਇਹ ਇਸ ਵਾਲਾ ਜਵਾਬ ਦਿਓ। ਹਾਂ, ਇਹ ਬਹੁਤ ਸਾਰੇ ਆਪ ਆਪਦੇ ਤਰ੍ਹਾਂ ਦੇ ਸਵਾਲ ਨੇ। ਇਹ ਕਹਿਣਾ ਕਿ ਲੱਗਦਾ ਨਹੀਂ, ਇਹਦੇ ਦੋ ਮਤਲਬ ਹੋ ਸਕਦੇ ਨੇ। ਇੰਡੀਆ ਦੇ ਲੋਕਾਂ ਦੀ ਗੱਲ ਕਰਨਾ, ਇੰਡੀਆ ਦੇ ਲੋਕਾਂ ਦੇ ਠੋਸ ਸਵਾਲ ਨੂੰ ਉਠਾਉਣ ਵਾਲੇ ਬੰਦੇ ਨੂੰ ਤੁਸੀਂ ਕਹਿ ਸਕਦੇ ਹੋ ਕਿ ਉਹ ਨੇਸ਼ਨ ਦੀ ਜਾਂ ਸਟੇਟ ਦੀ ਜਾਂ ਦੇਸ਼ ਦੀ ਗੱਲ ਕਰਦਾ। ਦੂਜੇ ਪਾਸੇ ਤੁਸੀਂ ਕਹਿ ਸਕਦੇ ਹੋ ਕਿ ਜੇ ਪਾਕਿਸਤਾਨ ਨੂੰ ਰੋਂਦ ਦਿਆਂਗੇ, ਜਿਹੜਾ ਇਹ ਗੱਲ ਬੋਲਦਾ ਉਹ ਰਾਸ਼ਟਰ ਦੀ ਜਾਂ ਦੇਸ਼ ਦੀ ਗੱਲ ਕਰਦਾ ਹੈ। ਦੈਟਸ ਦਾ ਡਿਫਰੈਂਸ। ਇਸ ਕਰਕੇ ਜਿਹੜਾ ਪਾਕਿਸਤਾਨ ਰੋਂਦ ਦਿਆਂ ਦੀ ਗੱਲ ਕਰਦਾ ਹੈ ਉਹ ਦੇਸ਼ ਦੀ ਗੱਲ ਨਹੀਂ, ਦੇਸ਼ ਦੇ ਲੋਕਾਂ ਦੇ ਤ੍ਰਾਸਦੀ ਜਿਹੜੀ ਹੈ, ਬਦਹਾਲੀ ਹੈ, ਉਹਨੂੰ ਹੱਲ ਕਰਨ ਦੀ ਜਿਹੜੀ ਗੱਲ ਕਰਦਾ ਉਹ ਦੇਸ਼ ਦੀ ਜਿਹੜੀ ਗੱਲ ਹੈ, ਸਟੇਟ ਦੀ ਗੱਲ ਹੈ, ਇੰਡੀਆ ਇਜ਼ ਅ ਸੋਵਰਨ ਸਟੇਟ, ਇਹ ਉਹਦੀ ਗੱਲ ਹੈ। ਇਸ ਕਰਕੇ ਪੋਲੀਟੀਕਲ ਡਾਇਮੈਂਸ਼ਨ ਦੇ ਦੇਖੋ ਨਾ, ਪ੍ਰੈਸ ਮੁਹਾਵਰੇ ਚ ਤੇ ਦੈਨ ਇਟ ਇਜ਼ ਅ ਸਟੇਟ। ਠੀਕ ਹੈ, ਪ੍ਰੈਸ ਮਨਜੀਤ ਸਿੰਘ, ਆਪਾਂ ਚੋਣਾਂ ਦੀ ਗੱਲ ਕਰਦੇ ਹਾਂ। ਆ ਰਿਹਾ ਆਉਂਗਾ ਤੁਹਾਨੂੰ। ਸਮਝੀ ਸੀ, ਆਪਾਂ ਚੋਣਾਂ ਦੀ ਗੱਲ ਕਰ ਰਹੇ ਹਾਂ, ਇਕੱਠੇ ਚੋਣਾਂ ਦੀ ਗੱਲ ਕਰਦੇ ਪਏ ਹੈਗੇ, ਇੱਕ ਮੁਲਕ ਦੀ ਗੱਲ ਕਰਦੇ ਪਏ ਹੈਗੇ ਆ, ਕਿੱਧਰ ਅਸੀਂ ਹਿੰਦੂ ਰਾਸ਼ਟਰ ਰਾਸ਼ਟਰਵਾਦ ਦੀਆਂ ਗੱਲਾਂ ਵਿੱਚ ਪੈ ਗਏ? ਪ੍ਰਸਮਜੀਤ ਸਿੰਘ, ਨਹੀਂ ਅਸੀਂ ਡਿਬੇਟ ਤੋਂ ਭਟਕ ਤਾਂ ਨਹੀਂ ਗਏ? ਨਹੀਂ, ਬਿਲਕੁਲ ਨਹੀਂ ਭਟਕੇ, ਜਦ ਤੱਕ ਇਹ ਮੁੱਦਾ ਨਹੀਂ ਕਲੀਅਰ ਹੈ, ਸਾਰਾ ਉਹਦੇ ਨਾਲ ਹੀ ਜੁੜਿਆ, ਜਿਹੜਾ ਏਕਾ ਅਧਿਕਾਰਵਾਦਵਾਦ ਜਾਂ ਇੱਕ ਪਰਸਨੈਲਿਟੀ ਕਲਟ ਵੱਲ, ਜਾਂ ਤੁਸੀਂ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਦੀ ਗੱਲ ਕੀਤੀ, ਅਮਰੀਕਨ ਟਾਈਪ ਆਫ ਜਿਹੜੀ ਗਵਰਨਮੈਂਟ, ਉਹ ਆਲਰੇਡੀ ਉਧਰ ਨੂੰ ਸ਼ੁਰੂ ਹੋਇਆ ਹੋਇਆ ਔਰ ਇਹ ਉੱਥੇ ਹੀ ਕਲਮੀਨੇਟ ਹੋਣਾ, ਔਰ ਇਹ ਗੱਲ
ਜਿਹੜਾ ਮੇਨ ਮੁੱਦਾ ਆ ਇਲੈਕਸ਼ਨ ਇੱਕ ਬਹਾਨਾ ਆ ਇਲੈਕਸ਼ਨ ਇੱਕ ਰਸਤਾ ਆ ਉੱਥੇ ਪਰ ਇਹ ਚਰਚਾ ਤਾਂ ਛੱਡਦੀ ਨਹੀਂ ਪਈ ਅਮਰੀਕੀ ਚੋਣ ਪ੍ਰਕਿਰਿਆ ਵਾਲੀ ਸਾਡੀ ਸਾਡੀ ਡਿਬੇਟ ਦੇ ਵਿੱਚ ਕਿਤੇ ਵੀ ਨਹੀਂ ਛੱਡਦੀ ਪਈ ਨਹੀਂ ਆਪਾਂ ਕਿਉਂ ਨਹੀਂ ਆ ਰਹੀ ਉਹ ਇਹ ਠੀਕ ਹੈ ਤੁਹਾਡੀ ਗੱਲ ਜਿਹੜੀ ਆ ਉਹ ਨਹੀਂ ਆ ਰਹੀ ਪਰ ਇਹ ਉੱਧਰ ਨੂੰ ਹੀ ਰਸਤਾ ਖੁੱਲੂਗਾ ਮੈਨੂੰ ਇਹ ਦੱਸੋ ਜੇ ਇਕੱਠੀਆਂ ਚੋਣਾਂ ਹੁੰਦੀਆਂ ਜੇ ਤੁਸੀਂ ਇੱਥੋਂ ਗੱਲ ਮੈਂ ਨੇਸ਼ਨ 'ਤੇ ਗੱਲ ਕਰਨੀ ਚਾਹੁੰਦਾ ਹਾਂ ਉਹ ਮੈਂ ਜ਼ਰੂਰੀ ਹੈ ਜਿਹੜੀ ਕਿਉਂਕਿ ਬਹੁਤ ਉਹਨੂੰ ਹੋਰ ਹੀ ਕਿਸਮ ਦਾ ਗੰਦਲ ਚੌਦਿਆਂ 'ਚ ਪਾਤਾ ਸਾਰੀ ਗੱਲ ਨੂੰ ਉਹ ਬੜੀ ਸਾਫ਼ ਗੱਲ ਹੈਗੀ ਹੈ ਚਲੋ ਉਹ ਵੀ ਮੈਂ ਕਰੂੰਗਾ ਨਹੀਂ ਆਪਣੇ ਤੌਰ 'ਤੇ ਬਿਲਕੁਲ ਮੇਰੀ ਅੰਡਰਸਟੈਂਡਿੰਗ ਹੈ ਜਿਹੜੀ ਮੈਂ ਉਹ ਆਪੇ ਇੱਥੇ ਬੜੇ ਫੋਰਸਫੁਲੀ ਰੱਖੂੰਗਾ ਜਿਹੜੀ ਗੱਲ ਤੁਸੀਂ ਗੱਲ ਕਹਿੰਦੇ ਆ ਇੱਥੇ ਚੰਡੀਗੜ੍ਹ ਦੀ ਧਰਤੀ 'ਤੇ ਆ ਕੇ ਕਹਿ ਗਿਆ ਤੁਸੀਂ ਭੁੱਲ ਜਾਓ ਇੱਥੇ ਦੇ ਬੀਜੇਪੀ ਦੇ ਐਮ ਪੀ ਨੂੰ ਤੁਸੀਂ ਮੋਦੀ ਨੂੰ ਵੋਟ ਪਾ ਰਹੇ ਹਾਂ ਨਹੀਂ ਇਹ ਸਾਰੇ ਦੇਸ਼ ਵਿੱਚ ਇਹ ਜਿੱਦਣ ਇਕੱਠਾ ਹੋ ਗਿਆ ਉਹਨਾਂ ਨੇ ਕਹਿਣਾ ਭੁੱਲ ਜਾਓ ਤੁਸੀਂ ਸੂਬਿਆਂ ਨੂੰ ਭੁੱਲ ਜਾਓ ਤੁਸੀਂ ਆਪਣੇ ਧਰਮ ਨੂੰ ਭੁੱਲ ਜਾਓ ਤੁਸੀਂ ਆਪਣੀ ਭਾਸ਼ਾ ਨੂੰ ਤੁਸੀਂ ਇੱਕ ਆਦਮੀ ਨੂੰ ਜਿਹੜੀ ਆ ਵੋਟ ਪਾ ਰਹੇ ਹਾਂ ਉਹ ਹੈ ਮੋਦੀ ਇਹ ਨਾਰਾ ਅਗਲਾ ਉਹਦਾ ਅਗਲਾ ਸਟੈਪ ਸਰ ਫਿਰ ਸੂਬਿਆਂ 'ਚ ਵੀ ਜਾਊ ਨਾ ਤੁਸੀਂ ਸੂਬਿਆਂ ਦੀਆਂ ਵੀ ਜਿਹੜੀਆਂ ਸਟੇਟਾਂ ਦੀਆਂ ਗੌਰਮੈਂਟਾਂ ਜਿਹੜੀਆਂ ਆਉਣ ਵਾਲੀਆਂ ਜਿਹਨਾਂ ਨੂੰ ਉਹ ਜੋੜਨਾ ਚਾਹੁੰਦੇ ਵਨ ਨੇਸ਼ਨ ਦੇ ਨਾਲ ਉਹ ਬੀਜੇਪੀ ਦੀਆਂ ਹੀ ਆ ਅਤੇ ਉਹ ਵੀ ਤੁਸੀਂ ਮੋਦੀ ਨੂੰ ਵੋਟ ਪਾਉਣੀ ਆ ਸੂਬਿਆਂ 'ਚ ਵੀ ਜਿਹੜੇ ਚੀਫ ਮਿਨਿਸਟਰ ਉਹ ਮੋਦੀ ਦੇ ਮੰਤਰ ਪੜਨਗੇ ਉੱਥੇ ਨਿੱਕੇ ਨਿੱਕੇ ਮੰਦਰ ਬਣਨਗੇ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ ਦੇ ਅੰਦਰ ਅਤੇ ਸਵੇਰੇ ਧੂਫ ਮੋਦੀ ਨੂੰ ਦੇ ਕੇ ਅਤੇ ਫਿਰ ਆਪਣਾ ਕੰਮ ਸ਼ੁਰੂ ਕਰਿਆ ਕਰਨਗੇ ਇਹ ਕੰਮ ਸ਼ੁਰੂ ਹੋਣ ਵਾਲਾ ਦੇਖੋ ਗੱਲ ਬੜੀ ਸਾਫ਼ ਆ ਆਪਾਂ ਇੱਥੇ ਪੜ੍ਹੇ ਲਿਖੇ ਲੋਕ ਹਾਂ ਕਿਸੇ ਵੀ ਭਾਸ਼ਾ ਦੇ ਲੁਡਵਿਗ ਵਿਟਗਨਸਟਾਈਨ ਨੇ ਕਿਹਾ ਸੀਗਾ ਭਾਸ਼ਾ ਦੇ ਅਰਥ ਪ੍ਰਾਈਵੇਟ ਨਹੀਂ ਹੁੰਦੇ ਕਿ ਮੈਂ ਉਹਦੇ ਅਰਥ ਹੋਰ ਦੇ ਲਿਆ ਗੁਰਦਾਰਾ ਜੀ ਹੋਰ ਦੇ ਲੈਣ ਅਤੇ ਵੈਦ ਸਾਹਿਬ ਉਹਦੇ ਅਰਥ ਹੋਰ ਦੇਣ ਅਰਥ ਜਿਹੜੇ ਆ ਉਹ ਸੱਭਿਆਚਾਰ ਅਤੇ ਇਤਿਹਾਸ ਅਤੇ ਜਿਹੜੀ ਸਮਾਜ ਦੇ ਵਿੱਚ ਜਿਹੜੀ ਭਾਸ਼ਾ ਹੈ ਉਹ ਸਾਡੇ ਇੰਡੀਵਿਜੁਅਲ ਇੰਟਰਪ੍ਰੀਟੇਸ਼ਨ ਤੋਂ ਇੰਡੀਪੈਂਡੈਂਟ ਹੁੰਦੇ ਆ ਬਿਲਕੁਲ ਅਲੱਗ ਹੁੰਦੇ ਆ ਨੇਸ਼ਨ ਕੀ ਆ ਉਹ ਮੈਂ ਨਹੀਂ ਆਪਣੇ ਤੌਰ 'ਤੇ ਆਪਣੀ ਕੋਈ ਆਪਣੀ ਹੀ ਡੈਫੀਨੇਸ਼ਨ ਘੱਟ ਕੇ ਦੇ ਦੇਣੀ ਹਿੰਦੁਸਤਾਨ ਮੈਂ ਬੜੇ ਸਾਫ਼ ਸ਼ਬਦਾਂ 'ਚ ਕਹਿਣਾ ਬਹੁ ਕੌਮੀ ਦੇਸ਼ ਹੈਗਾ ਇਹਦੇ 'ਚ ਅਲੱਗ ਅਲੱਗ ਭਾਸ਼ਾਵਾਂ ਹੈਗੀਆਂ ਆ ਔਰ ਉਹ ਜੁੜ ਕੇ ਇੱਕ ਦੇਸ਼ ਬਣਦਾ ਜਿਹਨੂੰ ਕਹਿੰਦੇ ਆ ਭਾਰਤ ਔਰ ਜਿਹਦੇ ਨਾਂ 'ਤੇ ਕਾਂਸਟੀਟਿਊਸ਼ਨ ਹੈਗਾ ਉਹਦੇ 'ਤੇ ਕਿਤੇ ਨੇਸ਼ਨ ਫਲਾਨਾ ਢਮਕਾਣਾ ਕਿਤੇ ਨਹੀਂ ਲਿਖਿਆ ਹੋਇਆ ਅਤੇ ਜਦ ਨੇਸ਼ਨ ਲਿਖਿਆ ਹੀ ਨਹੀਂ ਹੈਗਾ ਤੁਸੀਂ ਮੈਨੂੰ ਜੇ ਗਲਤੀਆਂ 'ਤੇ ਮੈਨੂੰ ਠੀਕ ਕਰ ਦਿਓ ਇਹ ਬਹੁ ਕੌਮੀ ਇੱਕ ਦੇਸ਼ ਹੈਗਾ ਸਮੁੱਚਾ ਸਭ ਕੰਟੀਨੈਂਟ ਆ ਔਰ ਸਾਰੇ ਇੱਕ ਦੂਜੇ ਦੀ ਇੱਜ਼ਤ ਕਰਕੇ ਅੱਜ ਤੱਕ ਇਹਨੂੰ ਇਕੱਠੇ ਰੱਖਿਆ ਜਦੋਂ ਤੁਸੀਂ ਵਨ ਨੇਸ਼ਨ 'ਤੇ ਜਿਹੜੀ ਸੂਈ ਚਬੋਗੇ ਤਾਂ ਉਹਦਾ ਮਤਲਬ ਇੱਕੋ ਹੀ ਹੈ ਹਿੰਦੂ ਰਾਸ਼ਟਰ RSS ਦਾ ਏਜੰਡਾ ਠੀਕ ਹੈ ਵੈਦ ਸਾਹਿਬ ਮੈਂ ਖਰਚੇ ਵਾਲਾ ਸਵਾਲ ਕੀਤਾ ਸੀ ਤੁਸੀਂ ਖਰਚੇ ਵਾਲਾ ਜਵਾਬ ਹੀ ਨਹੀਂ ਦਿੱਤਾ ਨਹੀਂ ਮੇਰਾ ਤਾਂ ਜਵਾਬ ਮਿਲ ਗਿਆ ਜੀ ਉਹ ਆਪਾਂ ਹੋਰ ਹੀ 500 ਰੁਪਏ ਦੁਬਾਰਾ ਸੈਸ਼ਨ ਸ਼ੁਰੂ ਹੋ ਗਿਆ ਦੂਸਰਾ ਹਾਂ ਇਸ ਤਰ੍ਹਾਂ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਪੂਰੀ ਕੰਟਰੀ ਦੇ ਵਿੱਚ ਪੂਰੇ ਦੇਸ਼ ਵਿੱਚ ਇਲੈਕਸ਼ਨ ਇੱਕ ਹੋਣਗੇ ਸੂਬਿਆਂ ਦੇ ਔਰ ਸੈਂਟਰ ਗੌਰਮੈਂਟ ਦੇ ਅਤੇ ਉਹਦੇ ਨਾਲ ਖਰਚਾ ਘਟੇਗਾ ਇਹ ਅਨਡਾਊਟਡਲੀ ਲੇਕਿਨ ਕਾਗਜ਼ਾਂ 'ਚ ਘਟੂਗਾ ਜਾਂ ਵਾਕਈ ਘਟੂਗਾ ਨਹੀਂ ਕੁਝ ਫਰਕ ਤਾਂ ਪਏਗਾ ਕੁਝ ਕਾਮਨ ਹੈ ਕਿਉਂਕਿ ਫਿਰ ਉਹ ਸਾਰੇ ਜਿਹੜੇ ਮਟੀਰੀਅਲ ਵੀ ਛਪੇਗਾ ਪ੍ਰਿੰਟਿੰਗ ਹੋਏਗੀ ਮੇਰੇ ਕੋਲ ਇੱਕ ਡਾਟਾ ਹੈਗਾ 1998 'ਚ 666.22 2-2 ਕਰੋੜ ਰੁਪਇਆ ਖਰਚਾ ਆਇਆ ਸੀ 2014 ਵਿੱਚ 3,870.35 ਕਰੋੜ ਰੁਪਇਆ ਖਰਚਾ ਇੰਨਾ ਖਰਚਾ ਵੱਧਦਾ ਪਿਆ ਹੈਗਾ ਉਹ ਖਰਚਾ ਤਾਂ ਦੇਖੋ ਇਨਫਲੇਸ਼ਨ ਪ੍ਰਾਈਸਿਸ ਵੱਧ ਰਹੀਆਂ ਨੇ ਤੁਹਾਡੀਆਂ GDP ਦਾ ਕੋਈ ਜਿਹੜਾ ਸ਼ੇਅਰ ਜਿੰਨਾ ਕੁ ਅਪਰੋਕਸੀਮੇਟਲੀ ਪਏਗਾ ਉਹਦੇ ਮੁਤਾਬਕ ਵੀ ਖਰਚਾ ਤਾਂ ਵਧੇਗਾ ਖਰਚਾ ਤਾਂ ਕੋਈ ਘਟਣਾ ਨਹੀਂ ਹੈ ਤੁਸੀਂ ਇਹ ਛੱਡ ਦਿਓ ਇਹ ਜਿਹੜੀ ਫਿਗਰ ਤੁਸੀਂ ਦੇ ਰਹੇ ਹੋ ਇਹ ਤਾਂ ਫਿਗਰ ਗੌਰਮੈਂਟ ਦੀ ਹੈ ਮੈਂ ਤਾਂ ਇਹੀ ਇਸੇ ਤਰ੍ਹਾਂ ਸਵਾਲ ਕੀਤਾ ਸੀ ਪ੍ਰੈਕਟੀਕਲੀ ਕੀ ਹੈ ਕਾਗਜ਼ਾਂ 'ਚ ਕੀ ਹੈ ਅੰਡਰ ਕਰੰਟ ਖਰਚਾ ਹੈ ਉਹ ਇਸ ਤੋਂ 2 ਗੁਣਾ ਹੈ ਓਕੇ ਇਸ ਤੋਂ 2 ਗੁਣਾ ਹੈ ਔਰ ਇਹ ਇਸ ਇਲੈਕਸ਼ਨ 'ਚ ਨਹੀਂ ਹਰ ਇਲੈਕਸ਼ਨ ਦੇ ਵਿੱਚ ਹੁੰਦਾ ਕਿ ਜੋ ਅੰਕੜੇ ਅਸੀਂ ਪੇਸ਼ ਕਰਦੇ ਹਾਂ ਸਰਕਾਰਾਂ ਪੇਸ਼ ਕਰਦੀਆਂ ਕਰਪਸ਼ਨ ਤੇ ਲਗਾਮ ਲੱਗ ਸਕੇਗੀ ਚੋਣ ਕਰਪਸ਼ਨ ਦੇ ਵਿੱਚ ਜਾਂ ਨਹੀਂ ਨਹੀਂ ਸਰ ਕੋਈ ਲਗਾਮ ਨਹੀਂ ਲੱਗਣੀ ਅਜੇ ਅਸੀਂ ਤਿਆਰ ਹੀ ਨਹੀਂ ਹੋਏ ਦੇ ਵਾਸਤੇ ਹੋਏ ਅਸੀਂ ਫਿੱਟ ਹੀ ਨਹੀਂ ਹੋਏ ਅਜੇ ਉਹਦੇ ਵਾਸਤੇ ਅਜੇ ਤੱਕ ਮੇਰਾ ਖਿਆਲ ਹੈ ਕਿ ਸਾਨੂੰ ਫੈਡਰਲ ਸਿਸਟਮ ਜਿਹੜਾ ਅਡਾਪਟ ਕੀਤਾ ਯੂਨਿਟਰੀ ਵੀ ਹੈਗਾ ਉਹਦੇ 'ਚ ਫੈਡਰਲਿਜ਼ਮ ਵੀ ਹੈਗਾ ਯੂਨਿਟਰੀ ਦਾ ਜਿੰਨਾ ਕੁ ਹੈ ਉਹ ਪ੍ਰਪੋਰਸ਼ਨਲੀ ਫਿਰ ਵੀ ਘੱਟ ਹੈ ਫੈਡਰਲਿਜ਼ਮ ਜ਼ਿਆਦਾ ਫੈਡਰਲਿਜ਼ਮ ਦੇ ਨਾਲ ਅਸਲ ਡੈਮੋਕ੍ਰੇਸੀ ਦੀ ਗਵਰਨੈਂਸ ਹੁੰਦੀ ਹੈ ਲੇਕਿਨ ਜੇ ਯੂਨਿਟਰੀ ਜਿੰਨਾ ਕਰੀ ਜਾਓਗੇ ਐਬਸੋਲੂਟ ਕਰਪਟਸ ਐਬਸੋਲੂਟਲੀ ਇਸ ਦੇ ਨਾਲ ਸੰਘੀ ਢਾਂਚੇ ਨੂੰ ਸੱਟ ਤਾਂ ਨਹੀਂ ਲੱਗੂਗੀ ਲੱਗੇਗੀ ਜੀ 100% ਲੱਗੇਗੀ ਬਿਲਕੁਲ ਲੱਗੇਗੀ ਚਲੋ ਇੱਕ ਮੈਂ ਹੋਰ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਊਂਗਾ ਵਾਪਸ ਆ ਕੇ ਸਵਾਲ ਬਹੁਤ ਸਾਰੇ ਹੈਗੇ ਜਹਨ ਦੇ ਵਿੱਚ ਕਈ ਸਵਾਲ ਇਹ ਉਠਾ ਰਹੇ ਹੈਗੇ ਆ ਕਿ ਸਿਰਫ ਮੋਦੀ ਸਾਹਿਬ ਦੇ ਲਈ ਬੀਜੇਪੀ ਦੇ ਲਈ ਇਹ ਸਭ ਕੁਝ ਹੋ ਰਿਹਾ ਹੈਗਾ ਇਸ ਨੂੰ ਸਮਝਣ ਦੀ ਜ਼ਰੂਰਤ ਹੈ ਕੀ ਆ ਮੋਦੀ ਸਾਹਿਬ ਬੀਜੇਪੀ ਦੇ ਲਈ ਇਹ ਕਿਉਂ ਹੋ ਰਿਹਾ ਹੈਗਾ
जे हो रहा तो उन्होंने की फायदा हो जाएगा कि ईवीएम से जो सवाल उठे है ईवीएम के की गड़बड़ी हैगी है ये बहुत सारे सवाल इन जवाब कौन देगा ब्रेक तो वापस आके सारे सवाल लैने जरूर है सवाल एक पूछ रहे चर्चा दे सवाल असं ये पूछ रहे हैं कि मुल्क इकट्ठे चोणों का नुकता अमरीकी चोन प्रक्रिया अपना रहा है रसमनजीत सिंह बहुते थावां ते मैं सुन रहा सी चर्चा उस चर्चा में ये गल वार बार आई है कि चंगी गल है कि कोई तो है जिसने कौमी सहमति बनाने की हिम्मत की है तो वह प्रधानमंत्री मोदी है नहीं यहो जी कोई गल नहीं है कि पहली बार नहीं कट्ठिया चोणा होनी पहला चोणा तो चार पहलियां जिहड़ियां हो चुकियां कट्ठिया ही हुई कोई नवी गल नहीं हैगी देखो ये बारे जिहड़े कुरैशी पहला इलैक्शन कमीशन ऑफ इंडिया के रहे सीगे उन्होंने कहा कि जे इकट्ठी चोण कराओगे पहला तो वैसे यदियाँ दिक्कतां बहुत आदियाँ संविधानिक दिक्कतां भी अगदारा जी ज़्यादा कर देंगे क्योंकि जिहदी जिहड़ी सरकार जदों किसी की टुट्टी उन्हूं तुसीं 5 साल तो पहला वाइंड अप किवें कर दोगे तुहानूं संविधान नूं ही चेंज करना पऊगा वह एक अपने आप की प्रक्रिया पर मैं कहना चलो वह कर भी लो सारा संविधान भी उन्हां दी मजोरिटी आ वह भी कर लैणगे कि ये देश दे हित च है कि ये लोग दे हितां च है जिहड़ा सवाल है कि पैसे जिहड़े बड़े खर्च आउंदे आ पैसे नहीं खर्च आते पैसे इन्हों को कितने घट आ सारा कुछ खरीदया पाया सारे देश को रूल कर रहे पैसे की कमी नहीं है देश के अंदर पैसे का मिसयूज बड़ा आया जिहड़ियां चोणां पार्लीमेंट दियां हुण होईआं इहदे च एसटीमेशन आ कि 30,000 तो 50,000 करोड़ रुपये का खर्चा पार्लीमेंट च चोणां दे अंदर अंदर होया ते अमरीकन चोणां नालों भी 1.5-2 गुणा महंगीयां चोणां होईआं ए हालत आ देश दे विच जे इकट्ठे करके पैसा बचाउण दी नहीं मैं दसदा पैसा किवें बचाउणा ਤੁਸੀਂ ਚੁੱਪ ਕਰਕੇ ਸਾਰਾ ਇਲੈਕਸ਼ਨ ਦਾ ਜਿਹੜਾ ਪ੍ਰੋਪੇਗੰਡਾ ਮੀਡੀਆ ਉੱਤੇ ਟਾਈਮ ਦੇਣ ਦਾ ਕੰਮ ਆ ਜਿਹੜਾ ਹੋਰ ਸਾਰਾ ਮਟੀਰੀਅਲ ਆ ਉਹ ਸਾਰੇ ਦਾ ਸਾਰਾ ਜਦੋਂ ਕੈਂਡੀਡੇਟ ਫਾਈਨਲ ਹੋ ਜਾਣ ਇਲੈਕਸ਼ਨ ਕਮਿਸ਼ਨ ਆਪਣੀ ਵੱਲੋਂ ਕਰੂਗਾ ਕਿਸੇ ਨੂੰ ਕੋਈ ਆਪਣੀਆਂ ਫਲਾਨੀਆਂ ਟਮਕਾਣੀਆਂ ਐਡਵਰਟਾਈਜ਼ਮੈਂਟ ਉਹ ਜੇ ਵੋ ਕੁਛ ਨਹੀਂ ਕਰਨਾ ਪਊਗਾ ਔਰ ਜਿਹੜੇ ਕੈਂਡੀਡੇਟਾਂ ਦੇ ਜ਼ੀਰੋ ਬਜਟ ਦੇ ਉੱਤੇ ਹੋ ਜਿਹੜੀ ਇਲੈਕਸ਼ਨ ਕਰੇ ਔਰ ਇਲੈਕਸ਼ਨ ਕਮਿਸ਼ਨ ਆਪ ਕੰਡਕਟ ਕਰੇ ਜਿਹੜਾ ਪ੍ਰੋਪੇਗੰਡਾ ਜਾਂ ਜੋ ਵੀ ਕਿਸੇ ਕਿਸਮ ਦਾ ਹੈਗਾ ਮਾਈਨਰ ਜਿਹਾ ਉਹਨਾਂ ਨੂੰ ਜੇ ਕੋਈ ਥੋੜ੍ਹਾ ਬਹੁਤ ਦੇਣਾ ਤਾਂ ਦੇ ਉਹਦੇ ਚ ਇਸੇ ਡਿਬੇਟ ਦੇ ਵਿੱਚ ਤੁਸੀਂ ਕਈ ਵਾਰੀ ਕਹਿ ਚੁੱਕੇ ਹੋ ਕਿ ਚੋਣ ਕਮਿਸ਼ਨ ਤਾਂ ਟੁੱਥਲੈਸ ਹੈ ਨਹੀਂ ਹੈਗਾ ਪਰ ਉਹਨੂੰ ਮਜ਼ਬੂਤ ਕਰਨ ਕਾਂਸਟੀਟਿਊਸ਼ਨ ਬਾਡੀ ਆ ਜਿਹੜੇ ਪਾਸੇ ਨੂੰ ਚੱਲਣਾ ਉਹਦੇ ਨੂੰ ਚੱਲਣ ਨਾ ਤੁਸੀਂ ਇਹਦੇ ਨਾਲ ਕਰ ਕੀ ਰਹੇ ਆ ਜਿਨ੍ਹਾਂ ਦੇ ਕੋਲ ਤਾਂ ਟਰੱਕਾਂ ਦੇ ਟਰੱਕ ਪੈਸੇ ਆ ਉਹ ਤਾਂ ਵੋਟਾਂ ਉਂਝ ਹੀ ਖਰੀਦ ਕੇ ਤੁਰੇ ਜਾਂਦੇ ਆ ਜਿਹੜੇ ਬੰਦੇ ਚੰਗੇ ਉਹ ਸਿਸਟਮ ਚੋਂ ਕਿਉਂ ਬਾਹਰ ਹੋ ਰਹੇ ਆ ਕਿਉਂਕਿ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਉਹ ਤੇ ਜਾਂ ਉਹਦੇ ਇੱਜ਼ਤ ਲਗਾਉਂਦੇ ਫਿਰਦੇ ਆ ਵੀ ਇਹਨਾਂ ਗੁੰਡਿਆਂ ਦਾ 43% ਗੁੰਡੇ ਤੁਸੀਂ ਆਪਣੇ ਪਾਰਲੀਮੈਂਟ ਦੇ ਵਿੱਚ ਭੇਜਦੇ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਹੈਗੇ ਆ ਤੇ ਜਿਹੜਾ ਸਿਆਣਾ ਬੰਦਾ ਇਹ ਇੱਕ ਇਲੈਕਸ਼ਨ ਆ ਕਿ ਕੀ ਆ ਮੈਨੂੰ ਇਸ ਕਰਕੇ ਬੜਾ ਖੇਦ ਆ ਇਸ ਗੱਲ 'ਤੇ ਕਿ ਜਿਸ ਕੰਮ ਲਈ ਇਹ ਇੰਸਟੀਟਿਊਸ਼ਨ ਬਣਾਏ ਆ ਲੋਕਾਂ ਦੀ ਸੇਵਾ 'ਚ ਦੇਸ਼ ਨੂੰ ਅੱਗੇ ਚਲਾਉਣ ਲਈ ਦੇਸ਼ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਲਈ ਇਹ ਉਸੇ ਨੂੰ ਘੁਣ ਵਾਂਗੂ ਲੱਗ ਗਏ ਠੀਕ ਆ ਰਜੀਵ ਦਾਰਾ ਸਾਹਿਬ ਚੋਣ ਕਮਿਸ਼ਨ ਨੂੰ ਪ੍ਰਸਮਜੀਤ ਸਿੰਘ ਕਹਿੰਦੇ ਮਜ਼ਬੂਤ ਬਣਾਉਣਾ ਚਾਹੀਦਾ ਜਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਆ ਉਹ ਅਸੀਂ ਕਰ ਨਹੀਂ ਰਹੇ ਅਤੇ ਅਸੀਂ ਹੋਰ ਪਾਸੇ ਤੁਰਨੇ ਹਾਂ ਇਹਦਾ ਕੀ ਜਵਾਬ ਦਿਓਗੇ ਤੁਸੀਂ ਮਤਲਬ ਬਹੁਤ ਸਾਫ਼ ਹੈ ਇੱਕ ਪਾਸੇ ਆਪਾਂ ਨੈਸ਼ਨ ਦੀ ਆਰਗੂਮੈਂਟ ਦੇ ਵਿੱਚ ਗੱਲ ਕਰ ਰਹੇ ਸੀ ਇੱਕ ਰਾਸ਼ਟਰ ਮੈਂ ਇੱਕ ਗੱਲ ਕਹੀ ਸੀ ਮਨਜੀਤ ਜੀ ਨੂੰ ਮੈਨੂੰ ਨਹੀਂ ਪਤਾ ਕਿਉਂ ਦੂਜੇ ਤਰ੍ਹਾਂ ਕਹਿ ਰਹੇ ਸੀ ਕਿ ਇੰਡੀਆ ਨੇਸ਼ਨ ਸਟੇਟ ਦੀ ਬਜਾਏ ਇਟ ਇਜ਼ ਅ ਸਟੇਟ ਆਫ ਨੇਸ਼ਨਸ ਐਸੇ ਕਰਕੇ ਮਲਟੀਕਲਚਰਿਜ਼ਮ ਹੈ ਬੇਸਿਕਲੀ ਮੈਂ ਜਿਹੜੀ ਗੱਲ ਕਹੀ ਤੁਸੀਂ ਸ਼ਾਇਦ ਨੂੰ ਆਈ ਡੋਂਟ ਨੋ ਕਿਉਂ ਮਿਸ ਕੀਤਾ ਜਾਂ ਤੁਸੀਂ ਆਪਦੇ ਤਰੀਕੇ ਨੂੰ ਕਹਿਣਾ ਚਾਹੁੰਦੇ ਸੀ ਜਦੋਂ ਤੁਸੀਂ ਜਿਹੜਾ ਹੁਣ ਕਰਨ ਜਾ ਰਹੇ ਹੋ ਜੇ ਤੁਸੀਂ ਕਹਿੰਦੇ ਕਿ ਇੱਕੋ ਟਾਈਮ ਇਲੈਕਸ਼ਨ ਹੋਵੇ ਸ਼ੁਰੂ 'ਚ ਜਿਵੇਂ ਕਿਹਾ ਜੇ ਇੱਕੋ ਟਾਈਮ ਇਲੈਕਸ਼ਨ ਹੋਣਾ ਸਾਰਿਆਂ ਦਾ ਦਰਜ਼ ਵਨ ਆਰਗੂਮੈਂਟ ਇੱਥੇ ਤੁਸੀਂ ਮੁਹਾਵਰਾ ਜਿਹੜਾ ਗੜ ਰਹੇ ਹੋ ਦਰਜ਼ ਪ੍ਰੋਬਲਮੈਟਿਕ ਨੰਬਰ 1 ਨੰਬਰ 2 ਤੁਹਾਡੇ ਪੂਰੇ ਮੁਹਾਵਰੇ ਦੇ ਵਿੱਚ ਜਿਹੜਾ ਤੁਸੀਂ ਫੈਡਰਲਿਜ਼ਮ 'ਤੇ ਅਟੈਕ ਕਰਨ ਜਾ ਰਹੇ ਹੋ ਜਿਹੜਾ ਤੁਸੀਂ ਚੋਣ ਕਦੋਂ ਹੋਣੇ ਨੇ ਸ਼ੁਰੂਆਤ ਦੇ ਵਿੱਚ ਕੁਝ ਸਾਲ ਰਿਹਾ ਇੱਕੋ ਟਾਈਮ ਚੋਣ ਹੁੰਦੇ ਸੀ ਹੁਣ ਤੁਸੀਂ ਜਦੋਂ ਸ਼ੁਰੂ ਕਰੋਗੇ ਕਾਨੂੰਨ ਬਣਾ ਕੇ ਫਿਰ ਤੁਹਾਨੂੰ ਰਾਸ਼ਟਰਪਤੀ ਰਾਜ ਕਿੱਥੇ ਲਾਉਣਾ ਕਿਉਂ ਲਾਉਣਾ ਪੈ ਰਿਹਾ ਇਹਦੇ ਵੀ ਧਿਆਨ ਰੱਖਣਾ ਪਏਗਾ ਉੱਥੋਂ ਦੇ ਕਲਚਰ ਉੱਥੋਂ ਦੇ ਮੁੱਦਿਆਂ ਦੀ ਗੱਲ ਸਭ ਤੋਂ ਵੱਡੀ ਗੱਲ ਹੈ ਜਿਹੜੀ ਤੁਸੀਂ ਖਤਮ ਕਰ ਦੇਣਾ ਚਾਹੁੰਦੇ ਹੋ ਮੈਂ ਥੋੜ੍ਹਾ ਐਡ ਆਨ ਕਰਦਾ ਤੁਹਾਡੀ ਗੱਲ ਦੇ ਵਿੱਚ ਤੁਹਾਡੀ ਗੱਲ ਮੈਂ ਪੂਰੀ ਹੋਣ ਦਊਂਗਾ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਦਾ ਮਸਲਾ ਆਉਂਦਾ ਉਦੋਂ ਸੁਰੱਖਿਆ ਦਾ ਅਸੀਂ ਡਿੱਕਾ ਪਾ ਕੇ ਬਹਿ ਜਾਂਦੇ ਹਾਂ ਜਦੋਂ ਹੋਰ ਸੂਬਿਆਂ ਦੇ ਨਾਲ ਵਿਧਾਨ ਸਭਾ ਚੋਣਾਂ ਅਸੀਂ ਕਰਵਾ ਸਕਦੇ ਸੀਗੇ ਉਦੋਂ ਵੀ ਇਹੋ ਜਿਹਾ ਰੋਲਾ ਪੈ ਜਾਂਦਾ ਹੁਣ ਸੁਰੱਖਿਆ ਦੇ ਮੁਤਲਕ ਕਿਹੜਾ ਤਰਕ ਦਿੱਤਾ ਜਾਊਗਾ ਪਹਾੜੀ ਸੂਬਿਆਂ ਦੇ ਵਿੱਚ ਛੁੱਟੀਆਂ ਦਾ ਵੇਲਾ ਹੁੰਦਾ ਜੀ ਇੱਥੇ ਜੀ ਮੀਂਹ ਦਾ ਟਾਈਮ ਹੈਗਾ ਜੀ ਇੱਥੇ ਖੇਤੀ ਦਾ ਟਾਈਮ ਹੈਗਾ ਜੀ ਉਸ ਤਰਕ ਨਾਲ ਕਿਵੇਂ ਨਿਬੜਿਆ ਜਾਊਗਾ ਗੁਰਦਾਰਾ ਸਾਹਿਬ ਮੈਂ ਵੀ ਤਾਂ ਹੀ ਕਹਿ ਰਿਹਾ ਕਿ ਜਿਹੜਾ ਤੁਹਾਡੀ ਵਿਵਿਧਤਾ ਬਹੁਲਤਾ ਹੈ ਤੁਹਾਡਾ ਮੌਸਮ ਤੁਹਾਡਾ ਕਲਚਰ ਤੁਹਾਡੇ ਤਿਉਹਾਰ ਤੁਹਾਡੇ ਫਸਲ ਦਾ ਜਿਹੜਾ ਸੀਜ਼ਨ ਹੈ ਇਹ ਸਾਰਿਆਂ ਨੂੰ ਤੁਸੀਂ ਕਿਵੇਂ ਇੱਕੋ ਟਾਈਮ 'ਚ ਡੀਲ ਕਰਨਾ ਚਾਹੁੰਦੇ ਹੋ ਕਿਉਂ ਚਾਹੁੰਦੇ ਹੋ ਦੈਟਸ ਵਨ ਇਸ਼ੂ ਨੰਬਰ 2 ਜਦੋਂ ਤੁਸੀਂ ਸਭ ਤੋਂ ਵੱਡਾ ਖੇਡ ਜਿਹੜਾ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ ਮੋਦੀ ਸਾਹਿਬ ਤੇ ਬੀਜੇਪੀ ਕਿ 2014 ਇਸ ਤੋਂ ਪਹਿਲਾਂ ਇੰਦਰਾ ਗਾਂਧੀ ਦੇ ਟਾਈਮ ਵੀ ਹੋਇਆ ਪਰ 2014 ਦੇ ਵਿੱਚ ਵੀ ਹੋਇਆ ਕਿ ਕੰਪਲੀਟ ਇਲੈਕਸ਼ਨ ਇੱਕ ਬੰਦੇ ਦੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਨਰਿੰਦਰ ਮੋਦੀ ਦੇ ਨਾਂ 'ਤੇ ਸੈਂਟਰ ਹੋ ਗਿਆ ਦਿਸ ਇਜ਼ ਅ ਕਲੀਅਰ ਕੱਟ ਐਫਰਟ ਟੂ ਮੇਕ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗੌਰਮੈਂਟ
कि इस तरह कराया जाए। हुण जदों तुसीं विधानसभा दे चोण नज़दीक कराओगे नाल कराओगे तो जिहड़ा फैडरलिज़म दे विच विधानसभाओं वास्ते इशूज़ ने उन्हां ते चर्चा नहीं होनी। इन्ना ज़्यादा पैसा जिहड़ा इस इलैक्शन च लाया बीजेपी ने, जिस तरह का प्रचार है, कंप्लीट जिहड़ी चर्चा होनी है, विमर्श होना है, वह तो सेंटर हो जाना तुहाडे जिहड़ा प्राइड की गल है राष्ट्र दे नाल ते। पुट्ठा मेरे दिमाग च आ गया, पुछ लवा। जरूर पुछो सर। ऐं हो सकता भी जे आप इहो जिहा सिस्टम अपनाउने आ ते असीं सूबियां दीआं विधानसभा भंग करके ही क्यों चोणां करवाउणियां, असीं लोक सभा भंग करके ही चोणां क्यों नहीं करा सकते? ना बिल्कुल, कोई चाहे तो करा सकता है, पर मेरा सवाल तो सिर्फ विधानसभा हो सकता है। आई डोंट नो। नहीं, जिवें ताजी ताजी सरकार बणी है, ताजी ताजी सरकार बणी है कि इहो जिहा फैसला किया जा सकता। 2024 ते इसे करके तैयारी है ना? बिल्कुल नहीं करने गए। 2024 दी इसे करके तैयारी है। मैं इस गल नहीं करूंगा, मेरा आर्गुमेंट कुछ और है। ये सवाल होना चाहिए ऐसे कि नहीं? पता नहीं, आई डोंट नो सर। होना चाहिए, मेरा सवाल कुछ और है, मेरा आर्गुमेंट कुछ और है। मैं कहना जो तुम चाहे विधानसभा भंग करके करा लो, चाहे विधानसभा के इलेक्शन का टाइम आ गया तो लोग सभा भंग कर दो। जिहड़े सिस्टम 2014 दे इलेक्शन 19 दा इलेक्शन होया, उहदे हिसाब नाल जदों भी इलेक्शन होएगा असैंबली ते लोकसभा इकट्ठा, तुहाडा पूरा विधानसभा दे जिहड़े इशूज ने जिन्हां दे लोकां ने विचार करना है, गल करनी है, जिहड़े सरकारां नूं अकाउंटेबल ठहराना है स्टेट गवर्नमेंट्स नूं, ओह सारा पासे हो जाणा है। इस करके फैडरलिज़म दा जिहड़ा पूरा आर्गूमेंट है ओहनूं धक्के तुसीं इक पासे लै जांदे हो, संघी ढांचे दा नुकसान हो जाणा। बेसिक, दैट्स द बेसिक प्रॉब्लम नंबर 1। नंबर 2, बीजेपी तुहानूं सब नूं पता है आपां नूं कि प्रेजिडेंशियल फॉर्म ऑफ गवर्नमेंट की वकालत करती रही लगातार, हुण ओह क्योंकि डायरेक्ट नहीं कर पा रहे, इस करके उहदा माहौल इस तरह बना रहे ने। 2019 इलेक्शन बनाया इस आइडिया नाल भी उसे पासे। तुहानूं भी इह लगदा कि प्रेजिडेंशियल फॉर्म वल वधदे आ? मैं बिल्कुल इस गल ते एग्री करदा कि इट इज़ एन अटैक ਔਨ ਫੈਡਰਲਿਜ਼ਮ। ਲੇਕਿਨ ਮੈਂ ਇਹਦੇ ਨਾਲ ਇਹ ਕਹਿਣਾ ਚਾਹੁੰਦਾ, ਵਟ ਅਬਾਊਟ ਮਿਊਂਸਪੈਲਿਟੀ, ਵਟ ਅਬਾਊਟ ਪੰਚਾਇਤ? ਜੇ ਤੁਸੀਂ ਵਨ ਇਲੈਕਸ਼ਨ ਕਰਾਉਣਾ ਹੈ ਤੇ ਕਿਆ ਰੂਰਲ ਏਰੀਆਜ਼ ਐਗਜ਼ਿਸਟ ਨਹੀਂ ਕਰਦੇ? ਇਹ ਆਰਗੂਮੈਂਟ ਬੜਾ ਅੱਛਾ, ਇਹ ਬਹੁਤ ਜ਼ਰੂਰੀ ਆਰਗੂਮੈਂਟ। ਨਹੀਂ, ਸਿਰਫ ਅਸੈਂਬਲੀ ਅਸੈਂਬਲੀ ਰਹਿ ਗਈ ਜਾਂ ਸੈਂਟਰ ਰਹਿ ਗਿਆ, ਤੇ ਵਟ ਅਬਾਊਟ ਰੂਰਲ ਏਰੀਆਜ਼, ਸਿਟੀਜ਼, ਉਹਨਾਂ ਦੀ ਗਵਰਨੈਂਸ ਵਾਸਤੇ? ਫਿਰ ਸਾਰਾ ਹੀ ਉਹਨਾਂ ਨੂੰ ਵੀ ਵਿੱਚ ਕਰ ਲਓ, ਕਿਉਂਕਿ ਸੰਘੀ ਢਾਂਚੇ ਨੂੰ ਮਜ਼ਬੂਤੀ ਸਹੀ ਮਾਇਨੇ 'ਚ ਉਹ ਦਿੰਦੇ ਆ। ਉੱਥੋਂ ਆਉਂਦੀ ਆ ਗ੍ਰਾਮ ਸਭਾ, ਉੱਥੇ ਹੁੰਦੇ ਆ ਪੰਚਾਇਤ ਇਲੈਕਸ਼ਨ, ਉੱਥੇ ਮਿਊਂਸਪਲ ਕਾਰਪੋਰੇਸ਼ਨ ਦੇ, ਨਗਰ ਕੌਂਸਲਾਂ ਦੇ, ਉਹਨਾਂ ਸਾਰਿਆਂ ਦੇ ਇਕੱਠੇ ਹੋਣੇ ਚਾਹੀਦੇ। ਇਸੇ ਕਰਕੇ ਡੈਮੋਕ੍ਰੇਸੀ 'ਚ ਕਹਿੰਦੇ ਆ ਆਪੋਜੀਸ਼ਨ ਸ਼ੁੱਡ ਬੀ ਸਟਰੋਂਗ, ਨਿੰਦਕ ਨੂੰ ਤਾਂ ਆਪਣੇ ਵਿਹੜੇ ਦੇ ਵਿੱਚ ਬਿਠਾ ਦੇਣਾ ਚਾਹੀਦਾ ਕਿ ਵੀ ਲੰਘਦਿਆਂ ਪਾਉਂਦਿਆਂ ਵੀ ਤੂੰ ਗਾਲਾਂ ਕੱਢਦਾ ਰਿਹਾ ਸਾਨੂੰ ਤਾਂ ਕਿ ਅਸੀਂ ਬੰਦੇ ਬਣੇ ਰਹੀਏ, ਤੇ ਉਹ ਹੁਣ ਆਪੋਜੀਸ਼ਨ ਇੰਡੀਆ 'ਚ ਹੋ ਗਈ ਖਤਮ, ਜਿਹੜਾ ਐਬਸੋਲੂਟਿਜ਼ਮ ਚੱਲ ਰਿਹਾ ਕੰਮ, ਇਟ ਇਜ਼ ਗੋਇੰਗ ਟੂ ਹਾਰਮ ਦ ਨੇਸ਼ਨ, ਠੀਕ ਹਾਰਮ ਦ ਡੈਮੋਕ੍ਰੇਸੀ। ਠੀਕ ਹੈ ਰਸਮਨਜੀਤ ਸਿੰਘ, ਮੈਂ ਸਵਾਲ ਕੀਤਾ ਸੀਗਾ ਗੁਜ਼ਾਰਾ ਸਾਹਿਬ ਨੂੰ, ਪਤਾ ਨਹੀਂ ਉਹ ਸਵਾਲ ਸਹੀ ਹੈ ਕਿ ਨਹੀਂ ਹੈ, ਮੈਂ ਤੁਹਾਨੂੰ ਵੀ ਪੁੱਛ ਲੈਂਦਾ। ਉਹ ਲੋਕ ਸਭਾ ਭੰਗ ਕਰਕੇ ਚੋਣਾਂ ਕਰਵਾਈ ਜਾ ਸਕਦੀਆਂ? ਦੇਖੋ, ਉਹਦੀ ਗੱਲ ਹੈ ਕਿ ਉਹ ਕਰਨਗੇ ਨਹੀਂ, ਕਿਉਂਕਿ ਲੋਕ ਸਭਾ ਦਾ ਮੇਨ ਸਟੇਕ ਆ, ਉਹ ਤਾਂ ਸੈਂਟਰ ਵੱਲ ਨੂੰ ਸਾਰੀਆਂ ਚੀਜ਼ਾਂ ਨੂੰ ਸੈਂਟਰ ਦੇ ਨਾਂ 'ਤੇ ਖਿੱਚਣਾ ਚਾਹੁੰਦੇ ਆ, ਉਹ ਸੈਂਟਰ ਨੂੰ ਤੋੜ ਕੇ ਸੂਬਿਆਂ ਵੱਲ ਨਹੀਂ ਜਾਣਾ। ਖੇਤਰੀ ਪਾਰਟੀਆਂ ਹੈਗੀਆਂ, ਖੇਤਰੀ ਪਾਰਟੀਆਂ ਦਾ ਆਧਾਰ ਕਿੰਨਾ ਬਾਕੀ ਰਹਿ ਜੂਗਾ, ਜਾਂ ਖੇਤਰੀ ਪਾਰਟੀਆਂ ਦਾ ਵਿਰੋਧ ਆ ਜਿਹੜਾ ਕਿੰਨਾ ਦਰਜ ਕਰਾ ਪਾਉਣਗੀਆਂ? ਸਵਾਲ ਇਹ ਵੀ ਹੈਗਾ ਜੇ ਖੇਤਰੀ ਪਾਰਟੀਆਂ ਨੇ ਵਿਰੋਧ ਜਿਤਾਉਣਾ, ਮੀਟਿੰਗ ਵਿੱਚ ਜਾ ਕੇ ਕਿਉਂ ਨਹੀਂ ਵਿਰੋਧ ਜਿਤਾਉਂਦੇ? ਬਾਰ ਬਾਰ ਬੈਠੇ ਕੋਲ ਰੌਲਾ ਪਾਈ ਜਾਂਦੇ ਸਾਰੇ। ਖੇਤਰੀ ਪਾਰਟੀਆਂ ਵੀ ਆਪਣੇ ਜਿਹੜੇ ਆ ਲੋਕਾਂ ਨਾਲੋਂ ਟੁੱਟੇ ਹੋਏ ਆ, ਔਰ ਜੋ ਕੁਛ ਕਰਤੂਤਾਂ ਜਿਹੜੀਆਂ ਬੀਜੇਪੀ ਜਾਂ ਸੈਂਟਰ ਦੀ ਸਰਕਾਰ ਦੇ ਵਿੱਚ, ਉਹ ਹੀ ਤਾਂ ਜਾ ਕੇ ਉੱਥੇ ਸੂਬਿਆਂ 'ਚੋਂ ਚੁਣ ਕੇ ਅਤੇ ਉੱਥੇ ਜਾਂਦੇ ਆ, ਵਿੱਚ ਜਾ ਕੇ ਵਿਰੋਧ ਜਿਤਾਉਣ ਨਾ, ਬਾਹਰੋਂ ਰੋਸਾ ਪ੍ਰਗਟ ਕਰਦੇ ਆ, ਰੋਸ ਪ੍ਰਗਟ ਕਰਦੇ ਆ, ਪਹਿਲਾਂ ਮੀਟਿੰਗ ਸੱਦਦੇ ਆ, ਮੀਟਿੰਗ ਨਹੀਂ ਉਹਨਾਂ ਦੀ ਹੁੰਦੀਗੀ, ਉਹ ਕੀ ਕਿਹੋ ਜਿਹਾ ਵਿਰੋਧ ਜਿਤਾ ਰਹੇ ਆ? ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਕਮਜ਼ੋਰੀਆਂ ਤੇ ਜਿਹੜੀਆਂ ਹੈਗੀਆਂ ਖਤਰਾ ਵੀ ਹੈਗਾ ਆ, ਪਰ ਜੇ ਤੁਸੀਂ ਪੁੱਛੋ ਕਿ ਚਾਹੀਦਾ ਕੀ ਹੈ ਸਾਡੇ ਦੇਸ਼ ਨੂੰ ਇਸ ਵੇਲੇ, ਜੇ ਮਜ਼ਬੂਤ ਕਰਨਾ ਦੇਸ਼ ਨੂੰ, ਔਰ ਇਸ ਇਹਨਾਂ ਇਹ ਉਹਨੂੰ ਕੌਮ ਕਹਿ ਲੈਣ ਜਾਂ ਦੇਸ਼ ਕਹਿ ਲੈਣ, ਹੈਗਾ ਉਹ ਦੇਸ਼ ਹੀ ਆ, ਕੌਮ ਨਹੀਂ, ਇਸ ਤਰ੍ਹਾਂ ਕਹਿਣਾ ਚਾਹੀਦਾ, ਇਹ ਮਲਟੀ ਕਲਚਰਲ ਮਲਟੀ ਨੈਸ਼ਨਲ ਕੰਟਰੀ ਹੈਗਾ ਆ, ਇਹ ਬਹੁਤ ਸਾਰੀਆਂ ਕੌਮੀਅਤਾਂ ਦਾ ਸਮੂਹ ਹੈਗਾ, ਅਤੇ ਚਾਹੀਦਾ ਇਹ ਆ ਕਿ ਜਿਹੜਾ ਸੈਂਟਰਲੀ ਸਰਕਾਰ ਆ, ਉਸ ਦੀਆਂ ਪਾਵਰਾਂ ਬਹੁਤ ਸਾਰੀਆਂ ਸੂਬਿਆਂ ਨੂੰ ਆਉਣਾ ਚਾਹੀਦੀਆਂ, ਇਹ ਸਾਰੀਆਂ ਹੌਲੀ ਹੌਲੀ, ਪਹਿਲਾਂ ਜਿਹੜੀ ਸਟੇਟ ਦੀ ਲਿਸਟ ਆ ਉਹਨੂੰ ਕੰਕਰੈਂਟ 'ਚ ਲਿਜਾਂਦੇ ਆ, ਫਿਰ ਉਹਨੂੰ ਸੈਂਟਰ ਦੀ ਕਰੀ ਜਾਂਦੇ, ਇਹ ਉੱਧਰਲੇ ਪਾਸੇ ਨੂੰ ਚਲੀ ਜਾਂਦਾ। ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਹੈ ਜਾਂ ਵੈਦ ਜੀ ਨੇ ਗੱਲ, ਤੁਸੀਂ ਸਪੋਰਟ ਕੀਤੀ ਵੈਦ ਜੀ ਦੀ ਗੱਲ ਨੂੰ, ਤਾਂ ਫਿਰ ਪੰਚਾਇਤਾਂ ਦਾ ਕੀ ਬਣੂ, ਜ਼ਿਲ੍ਹਾ ਪ੍ਰੀਸ਼ਦਾਂ ਦਾ ਕੀ ਬਣੂ, ਜਾਂ ਮਿਊਂਸੀਪਲ ਕਾਰਪੋਰੇਸ਼ਨਾਂ ਦਾ ਕੀ ਬਣੂ, ਉਹਨਾਂ ਨੂੰ ਨਹੀਂ ਇਹ ਕੁਛ ਸਮਝਦੇ। ਚਲੋ, ਇੱਕ ਹੋਰ ਛੋਟਾ, ਉਹ ਚੈਪਟਰ ਬੰਦ ਹੋ ਜਾਊ, ਉਹਨੂੰ ਕੁਛ ਨਹੀਂ, ਹੁਣ ਵੀ ਕੀ ਸਮਝਦੇ ਆ, ਇਹ ਪਾਰਟੀਆਂ ਲੁੱਟਦੀਆਂ ਉਹ ਚੋਣਾਂ ਥੋੜ੍ਹੀ ਕਰਾਉਂਦੀਆਂ। ਇੱਕ ਹੋਰ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਇੱਕ ਬਹੁਤ ਇੰਪੋਰਟੈਂਟ ਸਵਾਲ ਹੈਗਾ, ਜਿਹੜਾ ਮਹੱਤਵਪੂਰਨ ਸਵਾਲ ਹੈਗਾ, ਜਿਹੜਾ ਸ਼ਾਇਦ ਅਸੀਂ ਇਸ ਡਿਬੇਟ ਵਿੱਚੋਂ ਮਿਸ ਕੀਤਾ ਹੈਗਾ, ਉਹ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਪੁੱਛਣਾ ਜ਼ਰੂਰ ਹੈਗਾ। ਜਿਹੜੇ ਜਾਤੀ ਧਰਮ ਦੇ ਨਾਂ 'ਤੇ ਚੋਣਾਂ ਹੁੰਦੀਆਂ ਸਾਡੇ 'ਤੇ, ਮਜ਼ਹਬ ਦੇ ਨਾਂ 'ਤੇ ਵੰਡੀਆਂ ਪਾਈਆਂ ਜਾਂਦੀਆਂ, ਦੰਗੇ ਫਸਾਦ ਕਰਾਏ ਜਾਂਦੇ ਹੈਗੇ ਆ, ਕੀ ਇੱਕ ਮੁਲਕ ਦੇ ਵਿੱਚ ਇਕੱਠੇ ਚੋਣਾਂ ਕਰਾ ਕੇ ਉਹਨਾਂ 'ਤੇ ਰੋਕ ਲਗਾਈ ਜਾ ਸਕਦੀ ਹੈ?
कि करप्शन है जी, करप्शन की गल की जा रही है उनते वैद साहब हरी तर्क देंगे कि करप्शन से कोई रोक नहीं लगेगी। सवाल बड़े सारे है सारे जहन में सवाल है, मेरे तो वापस आके ये सवाल जरूर करना है धर्म के नाते जात के नाते जड़िया वोटा पाई जा कि उस एजेंडे ठल पाई जा सकी, जे नहीं पाई जा सकेगी तो फिर विकास की रफ्तार तो पहला वर्गी रहनी है जी, विकास की रफ्तार पहला से ब्रेक तो वापस आ रहे हैं। सवाल एक पूछ रहे हैं, सवाल असं ये पूछ रहे हैं कि मुल्क में इकट्ठे चोणों का नुकता अमरीकी चोन प्रक्रिया अपना रहा है। मैं सब इस सवाल के इतफाक रखते हो तुम अमरीकी चोन प्रक्रिया वाल जा रहे हो? हाँ नैचुरली, नैचुरली इट इज़ अ स्टेप टुवर्ड्स दैट। ठीक है, इनिशियल स्टेज है। ठीक है, एक वैसा एक सवाल हर के जहन में आता कि भारत के धर्म के नाते जात पात के नाते सारे कार्ड खेडे जाते हैं, धार्मिक भावना भड़का के चोणां करवाईआं जांदीआं हैगीआं, जे इहोजा सिस्टम लागू हो जाता जिंदे बारे मीटिंग हो रही हैगी है, जिंदे बारे चर्चा चल रही हैगी है, कि उन्होंने ठल पाई जा सकी है, दंगे फसाद रुक जाते? नहीं नहीं, फिर होगा जब तक तुम ह्यूमन साइकी चेंज नहीं करते, लोगों की थिंकिंग चेंज नहीं करते तद तक आ चीज़ा कुछ नहीं इफेक्ट करना। तो फिर होगा कि होएगा कि अल्टीमेटली उ जो इस वे चल रहा यूनियन गौरमेंट के इलैक्शन अलग अलग कराओ और स्टेटा के अलग कराओ, पंचायतों के अलग कराओ, म्युनसिपैलिटी के अलग कराओ, और सिस्टम बड़ा वधिया डेमोक्रेट डेमोक्रेसी फिट हों फिट इन हों कंटिन्यू सू करना चाहिए। बाकी नेशन ऑर्डिनेशन हाँ लोगों के राष्ट्रवादी भावना मीन लव विद द कंट्री वो पैदा करो, वो पैदा करो, वो ये नहीं हो जाना कि तुम इलैक्शन के करा दोगे तो हो जाएंगे। अभी कहते वन नेश वन टैक्स वन नेशन तो पता लग गया ना जी डी पी कितने गई है। अभी अभी गल की डीमोनेटाइजेशन च अभी टैरिज्म खत्म हो जाएगा, वन नेशन वन टैक्स की गल होंगी जो पेट्रोल डीजल बाहर रह जाते हैं, क्या क्या फायदा है, क्या फायदा, पॉसिबल ही नहीं है। और तुम आप ही पॉइंट कहता है इन इन जी चर्चा चल रही पंजाब बंगाल बार ऑलमोस्ट ऑलमोस्ट नैचुरली नैचुरली ते क्यों भाई जे असि श्रोमणी अकाली दल नूं छड़ दिए तां नहीं भाई भाई ये कोई कोई तरीका नहीं ना कि तुम एक्सेप्शंस क्रिएट कर दियो। ठीक है राजीव दारा साहब, एक गल मैं होर कहनी, तुम पॉइंट छेड़िया सी ओह बड़ा वधिया पॉइंट सी। हां जी बोलो कि भाई साडे किते तां बर्फ पई दी है, ਸਾਡੇ ਕਿਤੇ ਰਸਤੇ 6 ਮਹੀਨੇ ਬੰਦ ਹੋ ਜਾਂਦੇ ਆ, ਜਿੰਨਾ ਵੀ ਟਰੇਨ ਹੈ ਸਨੋਈ ਟਰੇਨ ਹੈ ਉਹ 6 ਮਹੀਨੇ ਤਾਂ ਉਹ ਬੰਦ ਰਹਿੰਦਾ, ਤੇ ਤੁਸੀਂ ਇਲੈਕਸ਼ਨ ਇੱਕ ਦਿਨ ਕਿੱਦਾਂ ਕਰਾ ਲਓਗੇ ਵੀ ਉਹਨਾਂ ਦੇ, ਉਹ ਮੌਸਮ ਵੀ ਇੱਕ ਕਰਾ ਦੇਣਗੇ ਨਾ, ਨਹੀਂ ਮਾਂ ਜਦੋਂ ਮੌਸਮ ਇੱਕ ਕਰਾ ਲਓ ਮੌਸਮ ਇੱਕ ਕਰਾ, ਔਰ ਇਹ ਵੀ ਗੱਲ ਕਹੀ ਸੀ ਪੰਜਾਬ 'ਚ ਮੌਸਮ ਹੋਰ ਹੈ ਤੇ ਕਰਨਾਟਕਾ 'ਚ ਹੋਰ ਹੈ, ਬਿਲਕੁਲ ਸਾਰੇ ਕਿਤੇ ਇੱਦਾਂ ਰਹਿੰਦਾ ਹਰ ਜਗ੍ਹਾ ਤੇ ਅਲੱਗ ਹੈ, ਸਾਡੇ ਇੱਥੇ ਮਾਨਸੂਨ ਨਹੀਂ ਪਹੁੰਚੀ ਵੀ ਕੇਰਲਾ 'ਚ ਮੀਂਹ ਪਈ ਜਾਂਦਾ। ਗੁਦਾਰਾ ਸਾਹਿਬ ਹਿਮਾਚਲ 'ਚ ਕਈ ਥਾਂ ਬਰਫ਼ ਪਈ ਜਾਂਦੀ ਹੈ, ਗੁਦਾਰਾ ਸਾਹਿਬ ਸਵਾਲ ਇਹ ਹੈਗਾ ਕਿ ਸਰਬ ਪਾਰਟੀ ਮੀਟਿੰਗ ਦੇ ਵਿੱਚ ਨਾ ਆ ਕੇ ਜਿਹੜੀ ਵਿਰੋਧੀ ਪਾਰਟੀਆਂ ਜਿਤਾਉਣਾ ਕੀ ਚਾਹ ਰਹੀਆਂ, ਤੁਸੀਂ ਆਓ ਤਾਂ ਸੀ ਨਾ ਚਰਚਾ ਵਿੱਚ ਬੈਠੋ ਤਾਂ ਸੀ, ਉੱਥੇ ਆਪਦੇ ਆਰਗੂਮੈਂਟ ਰੱਖੋ, ਕਿਉਂ ਨਹੀਂ ਰੱਖਦੇ? ਆਈ ਡੋਂਟ ਨੋ ਉਹਨਾਂ ਦੀ ਸਟ੍ਰੈਟੇਜੀ ਕੀ ਹੋਣੀ, ਪਰ ਬਿਲਕੁਲ ਇਹ ਸਟ੍ਰੈਟੇਜੀ ਹੋ ਹੀ ਸਕਦੀ ਹੈ ਕਿ ਸੀ ਇਸ ਆਈਡੀਏ ਦੇ ਗੱਲ ਕਰਨ ਦੇ ਕਾਬਿਲ ਹੀ ਇਸ ਆਈਡੀਓ ਨਹੀਂ ਮੰਨਦੇ, ਇਹ ਵੀ ਕੋਈ ਸਿੱਧੇ ਸਮਝ ਹੋ ਸਕਦੀ ਹੈ, ਆਈ ਡੋਂਟ ਨੋ ਉਹਨਾਂ ਦੀ ਸਮਝ ਕੀ ਹੈ, ਤਾਂ ਇਸ ਕਰਕੇ ਸਿੰਪਲੀ ਜਦੋਂ ਤੋਂ ਉਹਨਾਂ ਦਾ ਲਾਈਨ ਨਹੀਂ ਆਉਂਦੀ ਕਿ ਕਿਉਂ ਨਹੀਂ ਆਏ, ਜਿਹੜੀ ਕਿ ਮੈਂ ਘਟੋਟ ਨਹੀਂ ਪੜ੍ਹੀ ਹਲੇ ਤੱਕ, ਉਹ ਤਕਰੀਬਨ ਵਿਰੋਧ ਹੀ ਜਿਤਾ ਰਿਹਾ ਤਰੀਕੇ ਨਾਲ ਵਿਰੋਧ ਜਿਤਾ ਰਿਹਾ, ਇਸ ਕਰਕੇ ਜੇ ਆਈਡੀਏ ਦਾ ਪਬਲਿਕਲੀ ਵਿਰੋਧ ਕਰਨਗੇ, ਜੇ ਤੁਸੀਂ ਕਹਿੰਦੇ ਕਿ ਆਈਡੀਏ ਦਾ ਹੀ ਅਸੀਂ ਵਿਰੋਧ ਕਰਦੇ ਹਾਂ, ਇਸ ਗੱਲ ਦਾ ਸ਼ੁਰੂ ਕਰਨ ਦਾ ਹੀ ਵਿਰੋਧ ਕਰਦੇ ਹਾਂ, ਇਸ ਕਰਕੇ ਇਹਦੇ ਵਿੱਚ ਸ਼ਾਮਿਲ ਹੋਣ ਦੀ ਲੋੜ ਨਹੀਂਗੀ, ਹੈ ਨਾ, ਕਿਉਂਕਿ ਆਈਡੀਆ ਇਹ ਤਾਂ ਹੈ ਨਹੀਂ ਕਿ ਚੋਣ ਸੁਧਾਰ ਕਿਵੇਂ ਕਰੀਏ, ਆਈਡੀਆ ਤਾਂ ਸਿੰਪਲ ਇੱਕ ਹੈ ਨਾ, ਇੱਕ ਰਾਸ਼ਟਰ ਇੱਕ ਚੋਣ ਦਾ, ਇਸ ਕਰਕੇ ਤੁਸੀਂ ਚਰਚਾ ਸ਼ਾਮਿਲ ਨਹੀਂ ਹੋਣਾ ਚਾਹੁੰਦੇ ਕਿ ਤੁਸੀਂ ਕਹਿੰਦੇ ਚੋਣ ਸੁਧਾਰ ਦੀ ਗੱਲ ਕਰਨੀ ਅਸੀਂ ਆ ਜਾਂਦੇ ਹਾਂ, ਇਹ ਫਿਰ ਇਸ਼ੂਜ਼ ਲਾਈ ਬਾਈਡਰ ਤੇ ਫਿਰ ਸ਼ਾਮਿਲ ਹੋਇਆ ਜਾ ਸਕਦਾ, ਨਹੀਂ ਤਾਂ ਨਹੀਂ, ਇੱਕ ਗੱਲ। ਪਰ ਦੂਜੇ ਪਾਸੇ ਨਾ ਇਹ ਸਾਰੇ ਮਾਮਲੇ ਨੂੰ ਜੇ ਅਸੀਂ ਵੇਖੀਏ, ਅਕਾਊਂਟੇਬਿਲਿਟੀ ਸਟੇਟ ਗੌਰਮੈਂਟਸ ਦੀ ਕਦੋਂ ਫਿਕਸ ਹੋਏਗੀ, ਨਾਲ ਇਲੈਕਸ਼ਨ ਹੋ ਰਿਹਾ, ਇਲੈਕਸ਼ਨ ਮੋਦੀ ਸਾਹਿਬ ਦੇ ਤਰ੍ਹਾਂ ਤਰ੍ਹਾਂ ਦੇ ਲਫਾਜੀ 'ਤੇ ਹੋ ਰਿਹਾ, ਅਤੇ ਫਿਰ ਸਟੇਟ ਗੌਰਮੈਂਟਸ ਨੇ ਕੀ ਕੀਤਾ ਉਹਦੀ ਚਰਚਾ ਬਾਹਰ ਹੋ ਜਾਏਗੀ, ਇਸ ਕਰਕੇ ਸਟੇਟ ਗੌਰਮੈਂਟਸ ਨੂੰ ਅਕਾਊਂਟੇਬਲ ਠਹਿਰਾਉਣ ਦਾ ਜਿਹੜਾ ਸਵਾਲ ਹੈ ਉਹ ਵੀ ਪਾਸੇ ਹੋ ਜਾਏਗਾ। ਦੂਜੇ ਪਾਸੇ ਜਦੋਂ ਬਾਰੇ ਇਲੈਕਸ਼ਨ ਇੱਕ ਟਾਈਮ ਅਸੈਂਬਲੀ ਦਾ, ਜਿਵੇਂ ਰਾਜਸਥਾਨ ਸੀ, ਰਾਜਸਥਾਨ ਦੇ ਵਿੱਚ ਕੁਛ ਸਮੇਂ ਪਹਿਲਾਂ ਅਸੈਂਬਲੀ ਇਲੈਕਸ਼ਨ ਹੋਇਆ, ਉੱਥੇ ਪਾਰਟੀਆਂ ਨੂੰ ਅਸੈਂਬਲੀ ਇਲੈਕਸ਼ਨ 'ਚ ਇੱਕ ਤਰ੍ਹਾਂ ਪੇਸ਼ ਆਉਣਾ ਪਿਆ, ਅਤੇ ਲੋਕ ਸਭਾ ਇਲੈਕਸ਼ਨ ਦੁਬਾਰਾ ਹੋ ਰਿਹਾ ਤਾਂ ਉਦੋਂ ਵੀ ਦੂਜੀ ਤਰ੍ਹਾਂ ਦੀ ਗੱਲ ਹੁੰਦੀ ਹੈ। ਪਾਰਟੀਆਂ ਨੂੰ ਲੋਕਾਂ ਦੇ ਜ਼ਿਆਦਾ ਸਮੇਂ ਵਾਰ ਵਾਰ ਨਜ਼ਦੀਕ ਜਾਣਾ, ਮਤਲਬ ਜ਼ਿਆਦਾ ਅਕਾਊਂਟੇਬਲ ਹੋਣਾ ਵੀ ਹੁੰਦਾ ਇਨ ਵਨ ਸੈਂਸ। ਨੰਬਰ ਟੂ, ਇੱਕ ਪਾਸੇ ਇਸ ਦੇਸ਼ ਦੇ ਵਿੱਚ ਗੱਲ ਚੱਲ ਰਹੀ ਹੈ ਚੋਣ ਸੁਧਾਰ ਦੀ, ਕਿ ਪ੍ਰੋਪੋਰਸ਼ਨਲ ਬੇਸਿਸ 'ਤੇ ਇਲੈਕਸ਼ਨ ਹੋਣਾ ਚਾਹੀਦਾ, ਜਿਹਦੇ ਜ਼ਿਆਦਾ ਬਿਹਤਰ ਭਾਗੀਦਾਰੀ ਹੋ ਸਕੇ, ਜਿਨ੍ਹਾਂ ਨੂੰ ਵੋਟ ਮਿਲਦਾ, ਪਰ ਕਿਉਂ ਇੰਨਾ ਵੋਟ ਇੱਕ ਥਾਂ ਤੋਂ ਨਹੀਂ ਮਿਲਦਾ ਕਿ ਉਹਨਾਂ ਦੇ ਕੋਈ ਪ੍ਰਤੀਨਿਧੀ ਜਿੱਤ ਸਕੇ। ਜਦੋਂ ਇੱਕ ਪਾਸੇ ਉਹ ਬਹਿਸ ਚੱਲ ਰਹੀ ਹੈ, ਉਸ ਬਹਿਸ ਨੂੰ ਵੀ ਇਹ ਜਿਹੜਾ ਏਜੰਡਾ ਹੈ ਮੋਦੀ ਸਾਹਿਬ ਦਾ, ਇਹ ਬਿਲਕੁਲ ਧੋਖੇ ਪਾਸੇ ਲੈ ਜਾਂਦਾ, ਖਤਮ ਕਰ ਦਿੰਦਾ ਉਹਨੂੰ। ਤੀਜਾ, ਇੱਕ ਗੱਲ ਜਿਹੜੀ ਇਹਨੇ ਲੋਕਲ ਇਲੈਕਸ਼ਨ ਦੀ ਗੱਲ ਕੀਤੀ ਸੀ, ਮੈਨੂੰ ਲੱਗਦਾ ਲੋਕਲ ਇਲੈਕਸ਼ਨ ਦਾ ਤਾਂ ਜਿਹੜਾ ਆਈਡੀਆ ਹੈ ਡੀਸੈਂਟਰਲਾਈਜੇਸ਼ਨ ਆਫ ਪਾਵਰ, ਇਹ ਸਾਰਾ ਆਈਡੀਆ ਜਿਹਦੀ ਅੱਜ ਮੀਟਿੰਗ ਹੋ ਰਹੀ ਹੈ, ਇਹ ਡੀਸੈਂਟਰਲਾਈਜੇਸ਼ਨ ਆਫ ਪਾਵਰ ਦੇ ਖਿਲਾਫ ਹੈ।
ਦਿਸ ਇਜ਼ ਬੇਸਿਕਲੀ ਇਨ ਫੇਵਰ ਆਫ ਸੈਂਟਰਲਾਈਜ਼ਡ ਸਵਰਾਜ ਦੇ ਖਿਲਾਫ ਹੈ, ਸਵਰਾਜ ਦੇ ਖਿਲਾਫ ਹੈ, ਗ੍ਰਾਮ ਸਭਾ ਦੇ ਲੋਕਲ ਬੋਡੀਜ਼ ਦੇ ਖਿਲਾਫ ਹੈ, ਲੋਕਲ ਲੈਵਲ ਦੇ ਪ੍ਰਸ਼ਾਸਨ ਦੇ ਖਿਲਾਫ ਹੈ, ਤਾਂ ਇਟ ਇਜ਼ ਆਈਡੀਆ ਆਫ ਸੈਂਟਰਲਾਈਜੇਸ਼ਨ ਆਫ ਪਾਵਰ। ਇਸ ਕਰਕੇ ਜੋ ਸੈਂਟਰਲਾਈਜੇਸ਼ਨ ਵਾਲੇ ਸਰਕਾਰ ਜਾ ਰਹੀ ਹੈ ਉਹਦੀ ਤਾਂ ਗੱਲ ਕਰੇਗੀ ਨਹੀਂ ਨਾ, ਉਹਦੇ ਤਾਂ ਬਿਲਕੁਲ ਖਤਮ ਹੀ ਕਰਨਾ ਚਾਹੀਦਾ। ਇਹਦਾ ਮਤਲਬ ਮਨਜੀਤ ਸਿੰਘ ਦਾ ਮਤਲਬ, ਇਹਦਾ ਮਤਲਬ ਮੈਨੂੰ ਇੱਕ ਚੀਜ਼ ਸਮਝਾ ਦਿਓ, ਤੁਸੀਂ ਜਿਹੜੀ ਖੇਤਰੀ ਪਾਰਟੀਆਂ ਵਾਰ ਵਾਰ ਸੰਘੀ ਢਾਂਚੇ ਦੀ ਦੁਹਾਈ ਦਿੰਦੀਆਂ ਹੈਗੀਆਂ, ਜਿਹੜੀਆਂ ਮੋਦੀ ਸਰਕਾਰ ਦੇ ਨਾਲ ਮੋਦੀ ਸਾਹਿਬ ਦੇ ਨਾਲ ਜਾ ਕੇ ਬੈਠੀਆਂ ਹੈਗੀਆਂ, ਉਹ ਸੰਘੀ ਢਾਂਚੇ ਨੂੰ ਭੁੱਲ ਗਈਆਂ? ਤੁਸੀਂ ਵੀ ਨਾਮ ਨਹੀਂ ਲੈ ਰਹੇ ਅਕਾਲੀ ਦਲ ਦਾ। ਮੈਂ ਲੈ ਰਿਹਾ ਨਾਮ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਉੱਚੀ ਉੱਚੀ ਕਰਕੇ ਨਾਮ ਲੈ ਨਾ, ਹੋਰ ਦੱਸੋ। ਕਈ ਵਾਰੀ ਲਿਆ ਸ਼ੰਭੂ ਬਾਡਾ ਟੱਪ ਦੇ ਭੁੱਲ ਜਾਂਦੇ ਉਹ ਲੈਣਾ ਵੀ ਚਾਹੀਦਾ ਆ। ਦੇਖੋ ਜਿਹੜੀਆਂ ਇਹ ਪਾਰਟੀਆਂ ਜਦੋਂ ਇਹ ਉੱਥੇ ਤੇ ਜਾ ਕੇ ਆਪਣੀਆਂ ਮੌਜਾਂ ਕਰਨ ਲਈ ਉਹਦੀਆਂ ਮੋਦੀ ਜੀ ਦੇ ਨਾਅਰੇ ਮੋਦੀ ਮੋਦੀ ਕਰੀ ਜਾਂਦੇ ਆ ਨਾ, ਜਦੋਂ ਸਟੇਟਾਂ 'ਚ ਜਾਣਗੇ ਲੋਕਾਂ ਨੇ ਟੰਬੇ ਚੁੱਕੇ, ਫਿਰ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕੀ ਹੁੰਦਾ। ਇਹ ਬਹੁਤ ਹੀ ਖਤਰਨਾਕ ਚਾਲ ਆ। ਕਿਉਂ? ਆਪਾਂ ਇੱਕ ਵਾਰੀ ਦੇਸ਼ ਨੂੰ ਧਰਮ ਦੇ ਨਾਂ 'ਤੇ ਵੰਡਿਆ, ਇਹ ਹਿੰਦੂ ਇੱਥੇ ਸਿਆਣੇ ਸੀ ਬੰਦੇ, ਕਾਂਗਰਸ ਕਹਿ ਲਓ ਜਾਂ ਸਾਰੀ ਸਮੁੱਚੀ ਲੈਫਟ ਮੂਵਮੈਂਟ ਜਾਂ ਹੋਰ ਕਹਿ ਲਓ, ਉਹਨਾਂ ਨੇ ਇਹਨੂੰ ਸੈਕੂਲਰ ਸਟੇਟ ਬਣਾਇਆ। ਇਹਨਾਂ ਨੇ ਹਿੰਦੂ ਸਟੇਟ ਉਦੋਂ ਨਹੀਂ ਬਣਾਇਆ, ਉੱਥੇ ਇਸਲਾਮਿਕ ਸਟੇਟ ਪਾਕਿਸਤਾਨ 'ਚ ਬਣੀ। ਨੇਸ਼ਨ ਦੀ ਡੈਫੀਨੇਸ਼ਨ ਉਦੋਂ ਇਹ ਹੀ ਦਿੱਤੀ ਸੀਗੀ ਜਿਹੜੀ ਹੁਣ ਫਿਰ ਦਿੱਤੀ ਜਾ ਰਹੀ ਹੈ। ਇਹ ਦੁਬਾਰਾ ਰੈਸਰੈਕਸ਼ਨ ਆ। ਇਹਨਾਂ ਨੂੰ ਕਿੱਥੋਂ ਸਵਾਦ ਪਿਆ ਬੀਜੇਪੀ ਨੂੰ ਇਸ ਸੱਤਾ ਦਾ? ਕਿਹੜਾ ਮੂੰਹ ਨੂੰ ਇਹਨਾਂ ਨੂੰ ਚਾਟ ਲੱਗੀ ਖੂਨ ਦੀ? ਇੱਕ ਸਵਾਲ ਹੋਰ ਆਪਣਾ ਸਮਝੀ ਸੀ, ਇੱਕ ਸਵਾਲ, ਇਹਨਾਂ ਦੇ ਲੀਡਰ ਕਹਿੰਦੇ ਸੀਗੇ 2047 ਤੱਕ ਅਸੀਂ ਰਾਜ ਕਰਾਂਗੇ। ਇੱਕ ਲੀਡਰ ਨੇ ਕਿਹਾ ਸੀਗਾ ਹੁਣ ਦੇਸ਼ ਵਿੱਚ ਚੋਣਾਂ ਹੀ ਨਹੀਂ ਹੋਣਗੀਆਂ, ਇੱਕ ਲੀਡਰ ਨੇ ਕਿਹਾ ਅਸੀਂ ਸੰਵਿਧਾਨ ਬਦਲ ਦਾਂਗੇ। ਇਹ ਉਧਰ ਜਾ ਰਿਹਾ ਸਰ ਸਾਰਾ, ਇਹ ਅੱਜ ਦਾ ਨਹੀਂ ਕਹਿ ਰਹੇ ਇਹਨਾਂ ਦੇ। ਮੈਂ ਤਾਂ ਕਹਿੰਦਾ ਕਈ ਚਿਰ ਦੇ ਇਹਨਾਂ ਦੇ ਕੁਤਰ ਕੁਤਰ ਮਨ ਦੇ ਵਿੱਚ ਹੋਈ ਜਾਂਦਾ ਕਿ ਕਿਹੜੇ ਵੇਲੇ ਅਸੀਂ ਕਾਂਸਟੀਟਿਊਸ਼ਨ ਨੂੰ ਪਰਾਂ ਸੁੱਟੀਏ ਤੇ ਅਸੀਂ ਨਵਾਂ ਕਾਂਸਟੀਟਿਊਸ਼ਨ ਆਪਣੀ ਕਿਸਮ ਦਾ ਲਿਆਈਏ। ਪ੍ਰੈਜ਼ੀਡੈਂਸ਼ੀਅਲ ਫਾਰਮ ਦੀਆਂ ਪਹਿਲਾਂ ਇਹ ਗੱਲਾਂ ਕਰ ਚੁੱਕੇ ਆ ਉਹ, ਪਰ ਲੋਕਾਂ ਨੇ ਕਿਸੇ ਨੇ ਚੁੱਕਿਆ ਨਹੀਂ, ਇਸ ਕਰਕੇ ਹੁਣ ਹੌਲੀ ਹੌਲੀ ਉਧਰ ਨੂੰ ਵਧਣਗੇ। ਇਹਦਾ ਡੇਂਜਰ ਤਾਂ ਪਹਿਲਾਂ ਤੁਸੀਂ ਇਹ ਸਮਝ ਲਓ, ਡੇਂਜਰ ਇਹ ਹੈਗਾ ਕਿ ਨੇਸ਼ਨ ਨੂੰ ਕਿਵੇਂ ਡਿਫਾਈਨ ਕਰਦੇ ਹਾਂ। ਨੇਸ਼ਨ ਦੀ ਡੈਫੀਨੇਸ਼ਨ ਸੈੱਟ ਡੈਫੀਨੇਸ਼ਨ ਆ, ਸਾਂਝਾ ਕਲਚਰ, ਸਾਂਝੀ ਭਾਸ਼ਾ, ਇੱਕ ਕਲਚਰ, ਇੱਕ ਭਾਸ਼ਾ, ਇੱਕ ਉਹਨਾਂ ਦਾ ਰਹਿਣਾ ਬਹਿਣਾ, ਇੱਕ ਇਕੋਨਮੀ, ਕੰਟੀਗੂਅਸ ਏਰੀਆ। ਇੱਥੇ ਇਸੇ ਕਰਕੇ ਕੋਈ ਪੰਜਾਬੀ ਆ, ਕੋਈ ਬੰਗਾਲੀ ਆ, ਕੋਈ ਕੋਈ ਹਿੰਦੀ ਬੈਲਟ ਦਾ ਆ, ਕੋਈ ਤਾਮਿਲ ਆ, ਕੋਈ ਕੁਛ, ਇਹ ਸਾਰੀਆਂ ਆਪਣੇ ਆਪਣੇ 'ਚ ਵੈਲ ਡਿਫਾਈਂਡ ਨੇਸ਼ਨ ਆ। ਜੇ ਤੁਸੀਂ ਹੁਣ ਇਹ ਨਵੀਂ ਨੇਸ਼ਨ ਦੀ ਡੈਫੀਨੇਸ਼ਨ ਲਿਆਓਗੇ, ਇਹਦਾ ਮਤਲਬ ਮੈਜੋਰਿਟੀ ਮਿਨੋਰਿਟੀ 'ਚ ਦੇਸ਼ ਨੂੰ ਵੰਡ ਦਿਓਗੇ, ਔਰ ਜਿੰਨੀ ਵੀ 20% ਮਿਨੋਰਿਟੀ ਆ ਉਹ ਸੈਕਿੰਡ ਰੇਟ ਸਿਟੀਜ਼ਨ ਇੱਥੇ ਬਣ ਕੇ ਰਹੂਗੀ। ਔਰ ਇਹਨਾਂ ਨੂੰ ਮੌਜਾਂ ਕੀ ਹੈ ਜੋ ਇਹਨਾਂ ਨੇ ਕਾਂਗਰਸ ਦੀਆਂ ਸਟੇਟਾਂ 'ਚ ਐਤਕੀ ਮੈਜੋਰਿਟੇਰੀਅਨ ਨਾਰਾ ਦੇ ਕੇ ਪੈਰਾਂ ਤੋਂ ਕੱਢਤੀ ਕਾਂਗਰਸ, ਕਾਂਗਰਸ ਨੂੰ ਹੁਣ ਪੈਰ ਲਾਉਣੇ ਔਖੇ ਹੋਏ ਹੋਏ ਆ। ਇਸ ਕਰਕੇ ਕਾਂਗਰਸ ਨੂੰ ਬੜਾ ਫਰੰਟਲੀ ਇਹਨਾਂ ਗੱਲਾਂ ਦਾ ਅਪੋਜ ਕਰਨਾ ਚਾਹੀਦਾ, ਚਾਲ ਨੂੰ ਸਮਝਣਾ ਚਾਹੀਦਾ। ਪਤਾ ਨਹੀਂ ਕੀ ਕਰਦੇ ਫਿਰਦੇ, ਕਾਂਗਰਸ ਦਾ ਵਿਰੋਧ ਕਰਦੀ ਪਈ ਹੈ ਵੈਦ ਸਾਹਿਬ, ਵਿਰੋਧ ਜਿੰਨਾ ਰੋਬਸਟਲੀ ਕਰਨਾ ਚਾਹੀਦਾ ਉਹਨਾਂ ਨਹੀਂ ਹੋ ਰਿਹਾ। ਵੈਦ ਸਾਹਿਬ ਇੱਕ ਆਖਰੀ ਸਵਾਲ ਤੁਹਾਨੂੰ ਕਰਨਾ, ਵੈਦ ਸਾਹਿਬ ਸਵਾਲ ਇਹ ਹੈਗਾ ਕਿ ਜਿਸ ਤਰੀਕੇ ਦੇ ਨਾਲ ਇਹ ਸਾਰੀ ਚਰਚਾ ਚੱਲ ਰਹੀ ਹੈਗੀ ਆ, ਉਸ ਚਰਚਾ ਦੇ ਵਿੱਚ ਇੱਕ ਆਈਡੀਆ ਰੱਖਿਆ ਜਾ ਰਿਹਾ ਡਿਵੈਲਪਮੈਂਟ ਦਾ, ਵਿਕਾਸ ਦਾ, ਵੀ ਵਿਕਾਸ ਦੀ ਰਫ਼ਤਾਰ ਤੇਜ਼ ਹੋਊਗੀ, ਯੋਜਨਾਵਾਂ ਜਿਹੜੀਆਂ ਕਦੇ ਰੁਕਣਗੀਆਂ ਨਹੀਂ, ਮਾਡਲ ਕੋਡ ਆਫ ਕੰਡਕਟ ਲੱਗਦਾ ਉਹਦੇ ਨਾਲ ਕਿਸੇ ਚੀਜ਼ 'ਤੇ ਕੋਈ ਅਸਰ ਨਹੀਂ ਹੋਊਗਾ। ਉਸ ਆਈਡੀਏ ਦੇ ਵਿਚਾਰੇ ਬਾਕੀ ਆਈਡੀਏ ਜਾਂ ਬਾਕੀ ਮੁੱਦੇ ਦੱਬ ਕੇ ਵਿਕਾਸ ਦੇ ਦਾਅਵੇ ਦੇ ਨਾਲ ਇਹ ਚਰਚਾ ਸਕਸੈਸ ਤਾਂ ਨਹੀਂ ਹੋ ਜੂਗੀ। ਗੱਲ ਇਹ ਜੀ ਕਿ ਅੱਗੇ ਤਾਂ ਵਿਕਾਸ ਅਸੀਂ ਦੇਖ ਲਿਆ, ਡੀਮੋਨੀਟਾਈਜੇਸ਼ਨ ਦਾ ਵੀ ਇਫੈਕਟ ਦੇਖ ਲਿਆ ਸੀ ਅਤੇ GST ਦਾ ਵੀ ਦੇਖ ਲਿਆ। ਹੁਣ ਜਦ ਤੱਕ ਤੁਸੀਂ ਲੋਕਾਂ ਨੂੰ ਐਜੂਕੇਟ ਨਹੀਂ ਕਰੋਗੇ, ਤੁਹਾਡੀ GST ਫੇਲਰ ਹੋ ਗਈ, ਤੁਹਾਡੇ 2% ਗਰੋਥ ਰੇਟ ਘਟੀ ਸੀ ਜਦੋਂ ਤੁਸੀਂ ਡੀਮੋਨੀਟਾਈਜੇਸ਼ਨ ਲਾਗੂ ਕੀਤੀ, 2% ਘਟੀ ਸੀ ਜਦੋਂ ਤੁਸੀਂ GST ਕੀਤੀ। ਇਸ ਕੁਆਟਰ ਦੇ ਵਿੱਚ ਤੁਹਾਡੀ ਦੋ ਇਹਨਾਂ ਦਾ ਟਾਰਗੇਟ ਸੀ 7.8 ਦਾ ਅਤੇ ਹੋਈ 5.8, ਸੋ ਇੱਕ ਹੀ ਇੰਡੀਕੇਟ ਕਰ ਰਿਹਾ ਕਿ ਗਰੋਥ ਕੋਈ ਨਹੀਂ ਹੋ ਰਹੀ ਔਰ ਨਾ ਇਹ ਗਰੋਥ ਇਹਦੇ ਨਾਲ ਹੋਏਗੀ। ਗਰੋਥ ਉਦੋਂ ਹੀ ਹੋਏਗੀ ਜਦੋਂ ਐਟਮੋਸਫੇਅਰ ਹਾਰਮੋਨੀਅਸ ਹੋਏਗਾ, ਜਦੋਂ ਲੋਕਾਂ ਦੇ ਵਿੱਚ ਡਰ ਭਾ ਨਹੀਂ ਰਹੇਗਾ। ਇਸ ਵੇਲੇ ਜ਼ਿਆਦਾ ਡਰ ਹੈ ਲੋਕਾਂ 'ਚ, ਹੈਗਾ ਜ਼ਿਆਦਾ ਖੌਫ ਹੈ ਲੋਕਾਂ 'ਚ, ਹੈਗਾ ਠੀਕ ਹੈ, 100% ਹੈਗਾ ਲੋਕਾਂ ਦੇ ਮਨ 'ਚ, ਠੀਕ ਹੈ, ਨਾਟ ਇਨ ਮੀ ਲੇਕਿਨ ਇਨ ਮੈਨੀ ਕਮਿਊਨਿਟੀਜ਼ ਇਨ ਮੈਨੀ ਏਰੀਆਜ਼। ਕਿਸ ਚੀਜ਼ ਦਾ ਡਰ ਹੈ? ਉਹ ਜਿਹੜਾ ਪਾਵਰ 'ਚ ਹੈ ਫਿਰ ਉਹ ਐਕਸਪਲੋਇਟ ਕਰਦਾ ਹੀ ਹੈ। ਰਜੀਵ ਦਾਰਾ ਸਾਹਿਬ, ਲਾਸਟ ਕਮੈਂਟ ਤੁਹਾਡਾ। ਰਜੀਵ ਦਾਰਾ ਸਾਹਿਬ, ਸੱਤ ਦੌਰ ਦੇ ਵਿੱਚ ਚੋਣਾਂ ਹੁੰਦੀਆਂ 2019 ਦੀਆਂ, ਜੇ ਇਹੋ ਜਿਹਾ ਫਾਰਮੂਲਾ ਸੈੱਟ ਹੁੰਦਾ, ਕਿੰਨੇ ਰਾਊਂਡ ਦੇ ਵਿੱਚ ਚੋਣਾਂ ਹੋਣਗੀਆਂ, ਸਾਰੀਆਂ ਚੀਜ਼ਾਂ ਸੋਚ ਸਮਝ ਕੇ ਆਪਾਂ ਜੇ ਵਾਚੀਏ ਤਾਂ, ਜੇ ਤੁਹਾਨੂੰ ਥੋੜ੍ਹਾ ਜਿਹਾ ਕੋਈ ਆਈਡੀਆ ਲੱਗ ਪਾਉਂਦਾ ਹੈਗਾ, ਕਿਹੜੀ ਸਟੇਟ ਨੂੰ ਉਨੇ ਸਾਰੇ ਰਾਊਂਡ ਦੇ ਵਿੱਚ ਫਸਾ ਕੇ ਰੱਖਿਆ ਜਾ ਸਕਦਾ ਹੈਗਾ, ਕਿਹੜੀ ਸਿਕਿਉਰਿਟੀ ਬੰਦੋਬਸਤ ਆ ਜਿਹੜਾ ਉਸ ਤਰੀਕੇ ਨਾਲ ਅਸੀਂ 3-4 ਮਹੀਨੇ ਚਲਾਉਣਾ ਹੈਗਾ, ਇਹ ਸਾਰੀਆਂ ਚੀਜ਼ਾਂ ਤੁਹਾਡੇ ਜ਼ਹਿਨ ਦੇ ਵਿੱਚ ਹੈਗੀਆਂ? ਮੈਂ ਇਸ ਤੋਂ ਪਹਿਲਾਂ ਸਰ ਮੈਂ ਮਾਫ਼ੀ ਕਰਨਾ, ਅਸੀਂ ਆਹ ਇਲੈਕਸ਼ਨ ਜਿਹੜਾ ਹੈ 4 ਮਹੀਨੇ ਲਾਤੇ ਯੂਨੀਅਨ ਵਾਲੇ, ਅਗਰ ਇਹੀ ਇਲੈਕਸ਼ਨ 2 ਮਹੀਨੇ ਦੇ ਵਿੱਚ ਖਤਮ ਕੀਤਾ ਹੁੰਦਾ
मौसम की गल हुई तुसी चोण कहोगे तीन महीने कर लाँगे चार कर लाँगे जिवें हुण किता हुण जिहड़ा किता वह भी कोई इमानदाराना तरीके नाल किसी इशू एड्रेस करने वास्ते नहीं किया तुहानू याद होएगा मुस्लिम समुदाय के बहुत सारे लोगों ने कहा रमजान के दौर इलेक्शन हो रहे हैं हुण ना कराओ वह नहीं सुनया गया पर लंबे समय तक क्यों किया जिथे इन्हों का बहुत ज़्यादा ध्यान से बीजेपी का कि इतने असी लंबा इलेक्शन करवा के कब्जा कर लेना है बिल्कुल चुन चुन के उन्हें स्टेट के कराया गया यह जो बेसिक आइडिया है कि चोण कमीशन आपके मुठ्ठी च लैके या चोण कमीशन ने इन्हों के कुछड़ बह के बिल्कुल उस तरह फैसले करने जिन्हें पोलीटिकली सपोर्ट करते हैं दैट्स वन आइडिया एक एक बहुत आसान गल हो सकती है कि तुम महीने कराओगे चार फेज च कराओगे सत्त च कराओगे नाल कई असैम्बलीज हुण भी होए सवाल उन्ना क है नहीं सवाल यह कि तुम सुनिश्चित करना है कि इलैक्शन असैम्बली के लोग सभा के नाल हो जिथे नाल हो रहे हैं उत्थे हो ही रहे हैं जे टाइम तुहाडा खत्म उदों ही हो रहा है तो हो रहा है पर दूजे पास तुसीं ठीक गल कीती सी जम्मू कश्मीर की अचानक तुसीं लोक सभा दे विच इलैक्शन करा रहे हो पूरे देश दे विच करा रहे हो असैम्बलीज दे करा रहे हो कई लोक सभा जम्मू कश्मीर दे विच भी हो रहे हैं तुसीं उत्थे असैम्बली इलैक्शन नहीं करवा रहे जे तुहाडे इन्ने सारे खतरे ने तुसीं पैसे की चिंता करते हो तुसीं होर चिंता करते हो तुसीं अचानक लॉ एंड ऑर्डर का हवाला दे दिंदे हो जदों कि इलैक्शन हो रहा उत्थे उत्थे लोक सभा दे वोटां पै रहियां ने यह सारा कंडक्ट जिहड़ा है वह दसदा है कि सारा सवाल ना पैसे दा हैगा जे पैसे तो होंदा तो इलैक्शन बोंड के बिना किसी का पता लाए पैसे कट्ठे करना तो अनगिनत पैसा खर्च कर देना वह भी ना होंगे ना जो बीजेपी ने हुण किया है किसी को जवाब है कि भी एक स्टेट दे विच एक स्टेट च तीन तीन वारी इलैक्शन होण एक सैगमेंट विच एक सैगमेंट विच एक सैगमेंट विच वाई दिमाग खर्च करो समझो ये एजेंडा क्यों सेट किया जा रहा है बहुत धन्यवाद।